जी सत श्रीकाल जी सारिआं नूं। ते अज ब्लॉग की शुरुआत करन जा रहे हां पथराले की बठिंडे दे विच। अपने पिंड तो हैगा घट्टो घट्ट 130-140 किलोमीटर के नेड़े। तो पहला अपना टूरनामेंट सीगा रूमी, चलो पोस्टपोन होकर 10 मार्च का करता। तो सारे भरावां ने 10 मार्च नूं भी पहुँचना है ना अपने मेले दे रूमी। तो ये अपने गीते होनी आ पथराले वाले, तो गगन मुंडा, तो अपना प्रसिद्ध कमेंटेटर दिलबाग गजन वाले उहदे रिश्तेदारी दे विच आ। ते आ जाओ अज फिर कुछ अलग ही दिखावांगे। ते पहला मैनू कईआं ने कहा कहिंदे वी अमृत वी रेट जफ्फे तां चलो यार सारे लाइव भी देख लैंदे आ ना, वी तां अलग चीज़ दिखाया कर। हुण कोशिश करिआ करांगे हुण डे बाय डे आपां आपदे ब्लॉग दे विच इक अलग ही चीज़ डिफरेंट जो कैमरे दी नज़रां तों पासे हुंदी आ ना लाइव दे तों वो जरूर गल्लां पता करिया करांगे। ते मैडम अज नाल मेरे आए आ कहिंदे बैठे नूं चलो, मैं कहा हाँ जी कहिंदे चलो, मैं कहा चलो अज गड्डी जी धर लैणे आ बैठे आ मूहरे सलवारनी। ते थोड़ी जी पैली अपने कोल खाण जोगे, बस उन्ने कणक बीज लई दी आ दो कैरे पट्ठिआं दे, एक च बरसीम ते दूजी जमी जमी साली दूजी बाड़ सी पक्कण लग गई, पता नहीं क्या चक्कर चलिया। तो चलो आ जाओ जिदा भी हों ना, तो आ जाओ करते हैं गल बात ब्लॉग के। हाँ जी तो आओ फिर अच्छ ब्लॉग ब्लॉग की तैयारी आ, सवेरे खेतों पट्ठे पुठे लिया के हम फ्री होके हम चलिया पथराले की धरती से। अपने पिंडों होगा मैं कहना 100-130 किलोमीटर के नेड़े, वाद ही होना घट नहीं होना। चलो नहीं तो अज ब्लॉग दिखाना सी तुहानू रूमी दे टूरनामेंट वाला, तो पर पोस्टपोन हो गया 10 मार्च का हो गया मेला। तो चलो बाबा सुख रखे अज भी मेला वधिया होगा है ना, आ जाओ फिर। आओ जी बरनाला क्रॉस कर दिता तो हुण पै गए आपां बठिंडे बठिंडे वाले रोड से। चलो रोड पूरा वधिया मैनू लगू भी घंटे के तक पहुँच जाएंगे, मेरे हिसाब नाल पहुँच जाएगी कि पहुँच जाएगा पहुँचूँगा, क्योंकि अज कल्ला ही मेरे नाल दा चोपर अज पहुँचे नहीं काम कार दे विच बिजी आ। चल इन्ना भाई रोड़ा राड़ा दा नज़ारा आ गया बड़े हाईवे दा, क्योंकि पिंडां दे विच बहुत बुरा हाल आ क्योंकि नवें रोड बनने शुरू हो गए है ना। तो पिंडा पिंडा दे विच चलो मैनू नहीं लगता भी कोई रोड हैगा इहो जिहा भी जिहदे नां ऐतकी हत्थ फेरिया होवे सरकार ने, फिर तां चलो आपां तां कहिंदे आ सारे रोड बने होने चाहिए, ज़्यादा आप टैक्स दें है ना हरेक चीज़ का। तो चल आ टूल टैक्स भी नहीं दफते ज़्यादा रोड पानी अर्गे आ, जिते 3-3 घंटे लगते होंगे बठिंडे हूँ घंटे के बंदा आराम पहुँच जाता बरनाले तो। बस आया सेफ ड्राइव कराया करो भरावो, ध्यान ना जाया करो क्योंकि घर अपनी लोड अपने परिवार को मस्ती करनी है तो घर बह के करो बई, बाहर कितने जरूरत नहीं हैगी है ना। बाकी 10 मिनट लेट पहुँच जाएंगे कि अपना कोई भैन जहाज छुटता वा, तो ध्यान न चलाया करो गड्डी या स्कूटर या बाइक कुछ भी है ना। रोडों के उत्ते तुहानू पता ही है, बस तो ये गल सोच के निकलता हूं रोड के उत्ते भी मूहरों सारे पागल ही आ जिहड़े गड्डियां मोटरसाइकिल लई फिरदे आ, चल गुस्सा ना करो ना कोई, क्योंकि बई जिन्ना सेफ बंदा चलूगा उन्ना ही सेफ अच्छी गल आ, नहीं तो तुहानू पता ही है भी अजक लोगों ने चलाई कितना दी है की गलबात देखते दे नहीं ओवरटेक कर लगे कितों मुड़ना किधर नहीं मुड़ना किमें की चक्कर आज वाह हूँ गोली वागू ना क्या गोली ना हॉर्न भी बंदा थोड़ा जहाँ हॉर्न मार मोटरसाइकिल देख लो कितने जाता भी जी तेरी लाइन बनी है वो वाइट लाइन के परले पासे जा उधरले पासे मार ला इधरले पासे क्यों पा के हेलमेट बौले बन जाते कि नहीं तो तकरीबन हम ड्राइव तो बहुत लोग सियाणपना कर लग गए, अगे तो कोई इन्ना ध्यान नहीं दिता होंगे हूँ तो अगर हारना तो बुरे हाल कमले कर देंगे लोग हारन मार मार के, पर हम लोग बहुत लो जी आ गया बठिंडे वाला बोर्ड सीधा 59 एंड मानसा हैगा 44। चलो करते हैं गल्लां बातां अगे जाके, और भी जो कोई गलबात होंगी पुछनी होंगी कोई भी है ना कबड्डी की कमेंटा के जरूर पुछ लिया करो, कोई कबड्डी बारे पुछनी होंगी क्योंकि 10 साल का तजर्बा हो गया बई, 10 साल हो गए मैनू कबड्डी के, मेरी जर्नी 10 साल की आ।
ਜਿੰਨੇ ਕੁ ਜੋਗੇ ਸੀਗੇ ਮੇਲੇ ਖਿੱਚੀ ਤੁਰੇ ਆਉਂਦੇ ਆ ਬਾਬੇ ਦੀ ਕਿਰਪਾ ਨਾਲ, ਜਿਹੜੇ ਜਿਹੜੇ ਮੇਲਿਆਂ ਨੂੰ ਹੱਥ ਪਾਇਆ ਟੌਪ 'ਤੇ ਹੀ ਹੁੰਦੇ ਆ ਮੇਲੇ। ਪਤਾ ਨਹੀਂ ਉਹ ਸੱਤੀ ਕਹਿੰਦਾ ਹੁੰਦਾ ਕਹਿੰਦਾ ਨਹੀਂ, ਕਹਿੰਦਾ ਅੰਮ੍ਰਿਤ ਤੇਰਾ ਪੈੜਾ ਇਹੋ ਜਿਹਾ ਵੀ ਜਿਹੜੇ ਵੀ ਮੇਲੇ 'ਤੇ ਜਾਂਦਾ ਮੇਲਾ ਬਹੁਤ ਸੋਹਣਾ ਹੋ ਜਾਂਦਾ। ਮੈਂ ਕਿਹਾ ਵੀ ਤਜਰਬਾ ਹੋ ਗਿਆ ਬਾਈ ਆਪਾਂ ਨੂੰ, 10 ਸਾਲ ਦਾ ਤਜਰਬਾ ਹੋ ਗਿਆ ਹਰੇਕ ਚੀਜ਼ ਦਾ, ਜਿੰਨੇ ਕੁ ਜੋਗੇ ਹੈਗੇ ਆ ਹੈ ਨਾ, ਟਾਈਮ ਦਾ, ਟੀਮਾਂ ਦਾ, ਬਹੁਤ ਚੀਜ਼ਾਂ ਦਾ ਖਿੱਚ ਕੇ ਕੰਮ ਆਪਦੇ ਤਰੀਕੇ ਨਾਲ ਕਰਾਇਆ ਵੱਡੇ ਮੇਲਿਆਂ ਦਾ। ਬਾਕੀ ਚਲੋ ਜਿਵੇਂ ਚੱਲਦਾ ਬਾਬਾ ਸੁੱਖ ਰੱਖੇ ਹੈ ਨਾ, ਕਬੱਡੀ ਦੇ ਹਮੇਸ਼ਾ ਮਰਿਆ ਮੇਰਾ ਭਰਿਆ ਹੱਥ ਰੱਖੇ ਪਲੇਅਰਾਂ 'ਤੇ, ਪਰਮਾਤਮਾ ਕਰੇ ਜਿਵੇਂ ਹੱਸਦੇ ਖੇਡਦੇ ਆਉਂਦੇ ਆ ਹੈ ਨਾ, ਉਵੇਂ ਹੱਸਦੇ ਖੇਡਦੇ ਆਪਦੇ ਘਰਾਂ ਨੂੰ ਪਰਤਣ ਅਤੇ ਧਿਆਨ ਨਾਲ ਚੱਲਿਆ ਕਰੋ ਤੁਸੀਂ ਵੀ। ਉਹ ਟਰੋਫੀ ਪਈ ਆ ਪਿੱਛੇ, ਇਹ ਸਨਮਾਨ ਹੋਇਆ ਸੀ ਉਸ ਦਿਨ ਕਾਲਗੜ੍ਹ ਵਿੱਚ ਹੀ, ਕੱਢਣੀ ਭੁੱਲ ਗਿਆ ਦਿਮਾਗ 'ਚੋਂ ਨਿਕਲ ਗਿਆ। ਅਤੇ ਇੱਕ ਚੀਜ਼ ਹੋਰ ਸੇਫ ਹੁੰਦੀ ਆ, ਕਈ ਵਾਰੀ ਪੁਲਿਸ ਵਾਲੇ ਭਰਾ ਰੋਕ ਲੈਂਦੇ ਆ, ਚਲੋ ਕਹਿ ਦਈਦਾ ਉਹਨਾਂ ਨੂੰ ਹੈ ਨਾ ਵੀ ਖੇਡਣ ਵਾਲਿਆਂ ਜਾਂ ਖਿਡਾਉਣ ਵਾਲਿਆਂ ਇੱਦਾਂ ਕੁਛ ਰਿਕੁਐਸਟ ਕਰ ਲੈਂਦੇ। ਹੁਣ ਪੁਲਿਸ ਵਾਲੇ ਵੀ ਬਹੁਤ ਸਿਆਣੇ ਆ ਵਿੱਚ, ਅੱਛੇ ਆ ਯਾਰ, ਬੰਦੇ ਸੁਣ ਵੀ ਲੈਂਦੇ ਆ, ਸਮਝ ਵੀ ਲੈਂਦੇ ਆ ਨਾ। ਅਤੇ ਪਹਿਲਾਂ ਵਾਲੇ ਹੋ ਹਿਸਾਬ ਕਿਤਾਬ ਸੀਗਾ, ਹੁਣ ਵਾਲੇ ਜਿਹੜੀ ਨਵੀਂ ਜਨਰੇਸ਼ਨ ਆ ਭਰਤੀ ਹੋਈ ਆ ਬਹੁਤ ਸਿਆਣੇ ਆ, ਸਮਝਦਾਰ ਆ, ਇੱਕ ਤਰੀਕਾ ਵਾ ਗੱਲ ਕਰਨ ਦਾ ਹਰੇਕ ਚੀਜ਼ ਦਾ, ਅਤੇ ਅੱਛੇ ਆ, ਮੈਨੂੰ ਵਧੀਆ ਲੱਗੇ ਆ ਇੱਥੇ। ਕਿਉਂਕਿ ਰਾਤਾਂ ਨੂੰ ਕਈ ਵਾਰੀ ਰੋਕ ਲੈਂਦੇ ਆ ਪੁਲਿਸ ਵਾਲਿਆਂ ਦੀ, ਭਰਾਵਾਂ ਦੀ ਡਿਊਟੀ ਹੁੰਦੀ ਆ, ਫਿਰ ਉਹਨਾਂ ਨੂੰ ਦੱਸ ਲਈਦਾ ਬਈ ਇੱਦਾਂ ਟੂਰਨਾਮੈਂਟਾਂ 'ਤੇ ਆਉਣੇ ਜਾਂਦੇ ਆ ਨਾ, ਸੁਣ ਵੀ ਲੈਂਦੇ ਆ, ਸਮਝ ਵੀ ਲੈਂਦੇ ਆ। ਬਾਕੀ ਚਲੋ ਲਓ ਜੀ, ਵੱਡਾ ਬੋਰਡ ਫਾਜ਼ਿਲਕਾ ਬਠਿੰਡਾ ਫਰੀਦਕੋਟ, ਆਊਟਲੈਟ ਹੀ ਆ ਸਮਝ ਲਓ, ਸਾਰਾ ਕੁਛ ਹੀ ਆ ਇੱਥੇ। ਬਾਹਰ ਲਿਆਉਂਗੂ ਸਾਰਾ ਪ੍ਰੋਜੈਕਟ ਕਰਤਾ ਇਹਨਾਂ ਨੇ, ਬਹੁਤ ਵਧੀਆ ਬਣਾਇਆ ਵਾ। ਪਰ ਇਹ ਚੀਜ਼ ਦਾ ਇਹ ਆਊਟਲੈਟ ਬਣਿਆ ਹੋਇਆ ਆਪਣਾ ਹੰਡਿਆਏ ਦੇ ਕੋਲੇ। ਪਰ ਇੱਕ ਹੁਣ ਜਿਵੇਂ ਪਿੰਡਾਂ ਦੀਆਂ ਮਾਰਕੀਟਾਂ ਖਤਮ ਹੋ ਗਈਆਂ ਹੈ ਨਾ, ਕਿਉਂਕਿ ਮੇਰਾ ਪਿੰਡ ਬੱਸੀ ਆ ਨਾ, ਜੇ ਕਿਸੇ ਨੇ ਕੁਛ ਲੈਣਾ ਹੁੰਦਾ ਸਿੱਧਾ, ਪਹਿਲਾਂ ਮੇਰਾ ਸਟੂਡੀਓ ਹੁੰਦਾ ਸੀ ਚੌਂਕ ਦੇ ਵਿੱਚ, ਅਤੇ ਲੋਕ ਸ਼ਹਿਰਾਂ ਨੂੰ ਭੱਜਦੇ ਆ ਪਿੰਡਾਂ ਵਾਲੇ ਵੀ, ਕਿਉਂਕਿ ਹਰ ਚੀਜ਼ ਅਪਡੇਟ ਹੋ ਗਈ ਹੈ ਨਾ, ਇਕੱਲੀ ਇਕੱਲੀ ਚੀਜ਼, ਅਤੇ ਹਰੇਕ ਬੰਦੇ ਨੂੰ ਇੱਦਾਂ ਹੁੰਦਾ ਵੀ ਆਪਾਂ ਕੁਛ ਕਰਾਈਏ ਤਿਆਰ ਜਾਂ ਵਧੀਆ ਤਰੀਕੇ ਨਾਲ ਹੋਵੇ, ਵੀ ਸ਼ਹਿਰਾਂ ਨੂੰ ਭੱਜਦੇ ਆ ਲੋਕ। ਹੁਣ ਸਾਡੇ ਪਿੰਡ ਵਾਲੇ ਜਾਂ ਰਾਏਕੋਟ ਜਿਹੜੇ ਲੋਕਲ ਬੰਦੇ ਆ ਹੈ ਨਾ, ਅਤੇ ਜਿਹੜੀ ਨਵੀਂ ਜਨਰੇਸ਼ਨ ਆ ਸਾਰੀ ਲੁਧਿਆਣੇ ਜਾਂਦੀ ਆ, ਪਰ ਇਹ ਮਾਰਕੀਟਾਂ ਦਾ ਅਸਰ ਬਈ ਸ਼ਹਿਰ ਵਾਲੀਆਂ ਮਾਰਕੀਟਾਂ ਨੂੰ ਵੀ ਪੈਣਾ। ਕਿਉਂ? ਕਿਉਂਕਿ ਅੱਜ ਦਾ ਇਹੋ ਜਿਹਾ ਟਾਈਮ ਆ ਵੀ ਕਿਸੇ ਕੋਲ ਇੰਨਾ ਨਹੀਂ ਟਾਈਮ ਹੁੰਦਾ ਵੀ ਹੈ ਨਾ, ਹਰ ਬੰਦੇ ਨੂੰ ਇੱਦਾਂ ਵੀ ਮੈਂ ਟਾਈਮ ਬਚਾਵਾਂ। ਇੱਥੇ ਸਾਰੇ ਬ੍ਰਾਂਡ ਹੀ ਆ, KFC ਤੋਂ ਲੈ ਕੇ ਲਾਏ ਕੱਪੜਿਆਂ ਤੋਂ ਲੈ ਕੇ, ਕਿਸੇ ਦਿਨ ਆਏ ਜਦੋਂ ਉਦੋਂ ਬਣਾਵਾਂਗੇ ਵੀਡੀਓ, ਹਾਲੇ ਕੰਪਲੀਟ ਹੋਇਆ ਨਹੀਂ, ਹਾਲੇ ਥੋੜ੍ਹਾ ਬਹੁਤਾ ਰਹਿੰਦਾ ਹੋਊਗਾ ਇਹ। ਅਤੇ ਪਰ ਇਹ ਚੀਜ਼ ਦਾ ਅਸਰ ਸ਼ਹਿਰਾਂ ਨੂੰ ਪੈਣਾ, ਜਿਹੜੀ ਸ਼ਹਿਰਾਂ ਵਾਲੀ ਮਾਰਕੀਟ ਆ। ਜਿਵੇਂ ਹੁਣ ਦੇਖਿਆ ਜਾਵੇ, ਜਿਵੇਂ ਆਹ ਰੋਡ 'ਤੇ ਕੋਈ ਪਿੰਡ ਆਵੇ ਹੈ ਨਾ, ਉਹ ਪਿੰਡ ਦਾ ਸ਼ਹਿਰ ਦੇ ਉੱਤੋਂ ਦੀ ਫਲਾਈਓਵਰ ਕੱਢ ਦਿੰਦੇ ਆ, ਪਰ ਉਹ ਚੀਜ਼ ਦਾ ਅਸਰ ਉਹ ਸ਼ਹਿਰ ਦੇ ਉੱਤੇ ਪੈਂਦਾ, ਜਿਵੇਂ ਕਹਿ ਦਈਏ ਵੀ ਉਹਦੇ ਡਿਵੈਲਪਮੈਂਟ 'ਤੇ ਪੈਂਦਾ। ਹੁਣ ਜੇ ਮੈਂ ਕਹੋ ਪਾਣੀ ਪੀਣਾ ਹੈ ਨਾ, ਮੈਂ ਬੋਟਲ ਲੈਣੀ ਆ ਤਾਂ ਦੇਖੂੰਗਾ ਸ਼ਹਿਰ ਦੇ ਵਿੱਚ ਰੋਕ ਕੇ ਲਾਵਾਂਗਾ, ਜੇ ਪਾਣੀ ਦੀ ਥਾਂ 'ਤੇ ਹੋਰ ਕੁਛ ਵੀ ਲੈ ਸਕਦੇ ਹਾਂ, ਅਤੇ ਉਹ ਸ਼ਹਿਰ ਸਿਰਫ ਆਪਦੇ ਆਪ 'ਤੇ ਡਿਪੈਂਡ ਰਹਿ ਜਾਂਦਾ। ਹੁਣ ਜਿਵੇਂ ਇਹ ਚੀਜ਼ ਇਹ ਆਊਟਲੈਟ ਖੁੱਲ੍ਹੇ ਹੈ ਨਾ, ਇਹਨਾਂ ਦਾ ਅਸਰ ਬਈ ਸ਼ਹਿਰਾਂ ਵਾਲੀ ਮਾਰਕੀਟ 'ਤੇ ਪੈਣਾ। ਕਿਉਂ? ਕਿੱਥੇ ਤਾਂ ਨਹੀਂ, ਤਾਂ ਹੁਣ ਨਵੀਂ ਜਨਰੇਸ਼ਨ ਸਾਰੀ ਕਹਿੰਦੀ ਆ ਵੀ ਬ੍ਰਾਂਡ ਕਿੰਨੀ ਭੱਜ ਲਏ ਸਾਰੇ ਹੈ ਨਾ, ਅਤੇ ਹੁਣ ਇੱਥੋਂ ਸਾਰੇ ਬ੍ਰਾਂਡ ਮਿਲਦੇ ਆ। ਜਿਹਨੇ ਹੁਣ ਸ਼ਹਿਰ ਜਾਣਾ ਵਾ, ਅਗਲਾ ਕਹਿੰਦਾ ਯਾਰ ਇੱਥੋਂ ਹੀ ਲੈ ਲਾ, ਕਿੱਥੇ ਸ਼ਹਿਰ ਦੇ ਵਿੱਚ ਟ੍ਰੈਫਿਕਾਂ ਦੇ ਵਿੱਚ ਕਿੱਥੇ ਗੱਡੀ ਲਾਵਾਂਗੇ, ਕਿੱਥੇ ਖੜਾਂਗੇ, ਨਾਲੇ ਤਾਂ ਡਿਫਰੈਂਟ ਚੀਜ਼ ਆ ਹੈ ਨਾ। ਡਿਫਰੈਂਟ ਕਿੱਦਾਂ ਵੀ, ਜਦੋਂ ਬੰਦਾ ਅੰਦਰ ਐਂਟਰ ਕਰਦਾ ਤਾਂ ਉਹਨੂੰ ਫੀਲਿੰਗ ਐਂ ਬਾਹਰਲੀ ਆਉਂਦੀ ਆ। ਚਲੋ ਜਿਹੜੇ ਭਰਾ ਮੇਰੇ ਵਰਗੇ ਨਹੀਂ ਜਾ ਸਕੇ ਬਾਹਰ ਹੈ ਨਾ, ਉਹ ਇੱਥੇ ਇਸ ਜਗ੍ਹਾ 'ਤੇ ਜਾ ਕੇ ਫੀਲਿੰਗਾਂ ਲੈ ਲੈਂਦੇ ਆ ਵੀ ਹਾਂ ਵੀ ਬਾਹਰ ਹੀ ਆ ਗਏ ਅਸੀਂ। ਅਤੇ ਹੁਣ ਜਿਵੇਂ ਇਹ ਖੁੱਲ੍ਹਿਆ ਵਾ, ਹੁਣ ਜਿਹਨੇ ਸ਼ਹਿਰ ਦੇ ਵਿੱਚ ਥੋੜ੍ਹੀ ਜਾਊਗਾ, ਅਗਲਾ ਕਹੂ ਯਾਰ ਇੱਥੇ ਲੈਂਦੇ, ਨਾਲੇ ਨਵੀਂ ਚੀਜ਼ ਆ ਅਤੇ ਵਧੀਆ ਬ੍ਰਾਂਡ ਆ ਜਾਂ ਕੁਛ ਆ। ਅਤੇ ਸ਼ਹਿਰਾਂ ਵਾਲੇ ਜਿਹੜੇ ਵਿਚਾਰੇ ਉਹ ਦੁਕਾਨਦਾਰ ਆ, ਉਹ ਆਪਦੇ ਸ਼ਹਿਰ ਦੇ ਉੱਤੇ ਡਿਪੈਂਡ ਜੇ ਰਹਿ ਜਾਂਦੇ ਆ, ਪਰ ਸ਼ਹਿਰਾਂ ਵਾਲੇ ਵੀ ਬਾਹਰ ਨੂੰ ਭਾਜਦੇ ਆ ਵੀ ਚਲੋ ਆਊਟਲੈਟ ਉੱਥੇ ਦੇਖਦੇ ਆ ਵੀ ਨਵੀਂ ਚੀਜ਼ ਆਈ ਹੋਈ ਆ ਹੈ ਨਾ। ਅਤੇ ਕਈ ਚੀਜ਼ਾਂ ਵਾ ਜਿਹੜੀਆਂ ਬਦਲ ਵੀ ਗਈਆਂ, ਬਦਲਣੀਆਂ ਵੀ ਚਾਹੀਦੀਆਂ ਸੀ ਸਮੇਂ ਦੇ ਨਾਲ, ਹਰੇਕ ਬੰਦੇ ਨੂੰ ਅਪਡੇਟ ਹੋਣਾ ਪੈਂਦਾ ਹੈ ਨਾ। ਅੱਛਾ ਵੀ ਲੱਗਦਾ ਅਤੇ ਕਈ ਕਿਤੇ ਨਾ ਕਿਤੇ ਜਾ ਕੇ ਵੀ ਨਾਲ ਇੱਦਾਂ ਵੀ ਹੁੰਦਾ ਵੀ ਯਾਰ ਵੀ ਉਹਨਾਂ ਦਾ ਕੀ ਆ ਹੈ ਨਾ, ਪਰ ਦੁਨੀਆਦਾਰੀ ਆ ਬਈ, ਸਮੇਂ ਦੇ ਨਾਲ ਹਰੇਕ ਬੰਦਾ ਚੇਂਜ ਹੁੰਦਾ, ਬਦਲਦਾ, ਆਪਦੇ ਆਪ ਨੂੰ ਅਪਡੇਟ ਕਰਦਾ। ਹਰੇਕ ਬੰਦਾ ਕਹਿੰਦਾ ਵੀ ਮੈਂ ਅਪਡੇਟ ਹੋਵਾਂ ਹੈ ਨਾ, ਪਰ ਜਿੰਨੀ ਦੁਨੀਆ 80 ਤੋਂ 90 ਵਾਲਿਆਂ ਨੇ ਅਪਡੇਟ ਹੁੰਦੀ ਦੁਨੀਆ ਦੇਖ ਲਈ, ਅਤੇ ਕਿਸੇ ਨੇ ਨਹੀਂ ਦੇਖੀ। ਅਸੀਂ ਦੇਖ ਲਓ ਚਿੱਠੀਆਂ ਵੀ ਪਾਉਂਦੇ ਹੁੰਦੇ ਬਾਹਰ ਜਿਹੜੇ ਗਏ ਹੋਏ ਆਪਣੇ ਹੈ ਨਾ, ਉਹਨਾਂ ਨੂੰ, ਰਿਸ਼ਤੇਦਾਰਾਂ ਨੂੰ। ਅਤੇ ਪਰ ਅੱਜ ਦੇ ਟਾਈਮ ਆਪਣੇ ਰਿਸ਼ਤੇਦਾਰ ਹੈਗੇ ਆ ਬਈ ਕਬੱਡੀ ਵਾਲੇ ਰਿਸ਼ਤੇਦਾਰ। ਅਤੇ ਜਿਹੜੇ 80 ਤੋਂ 90 ਵਾਲੇ ਆ ਨਾ, ਇਹਨਾਂ ਨੇ ਬਹੁਤ ਕੁਛ ਬਦਲਦਾ ਦੇਖ ਲਿਆ, ਮੈਂ ਵੀ ਚਲੋ ਉਹਨਾਂ ਦੇ ਵਿੱਚ ਹੀ ਆ ਜਾਂਦਾ। ਅਤੇ ਪਹਿਲਾਂ ਦੇਖ ਲਓ ਚਿੱਠੀਆਂ ਪੈਂਦੀਆਂ ਹੁੰਦੀਆਂ ਸੀ, ਚਿੱਠੀਆਂ ਦੇ ਵਿੱਚ ਫੋਟੋ ਆਉਣੀਆਂ, ਉਹ ਲਿਖਣ ਦਾ ਇੱਕ ਅਲੱਗ ਹੀ ਸਵਾਦ ਹੁੰਦਾ ਸੀ, ਪੜ੍ਹਨ ਦਾ, ਚਿੱਠੀਆਂ ਸਾਂਭ ਕੇ ਰੱਖਣੀਆਂ ਬਾਹਰ ਲਿਆਂਦੀਆਂ। ਅਤੇ ਫਿਰ ਲਾ ਲਓ ਤੁਸੀਂ
ਮੇਜਰ ਜੇ ਆ ਗਏ ਜਿਹੜੇ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਚੱਲਦੇ ਰਹੇ ਆ, ਉਸ ਤੋਂ ਬਾਅਦ ਆ ਗਏ ਘਰਾਂ ਵਾਲੇ ਫੋਨ, ਹੈ ਨਾ, ਘਰਾਂ ਵਾਲੇ ਫੋਨ ਪਹਿਲਾਂ ਆਏ ਸੀ ਅਤੇ ਉਹ ਫਿਰ ਰਿੰਗਰ ਲਾ ਦੇਣਾ ਉਹਦੇ ਵੱਡਾ ਹਰਾ ਸੀ, ਵੀ ਜੇ ਬਾਹਰ ਆ ਘਰ ਤੋਂ ਬਾਹਰ ਆ ਵੀ ਉੱਥੇ ਤੱਕ ਸੁਣੇ, ਉਹ ਸਾਲਾ ਘੱਟੋ ਘੱਟ 10 ਘਰਾਂ ਦੇ ਵਿੱਚ ਸੁਣਨਾ ਜਦੋਂ ਫੋਨ ਆਉਣਾ ਕਿਸੇ ਦਾ, ਫਿਰ ਗਵਾਂਢੀ ਨੂੰ ਭੱਜ ਕੇ ਜਾ ਕੇ ਹਾਂ ਬਾਈ ਤੁਹਾਡਾ ਫੋਨ ਆਇਆ ਵਾ, ਅਤੇ ਜਦੋਂ ਸਾਡੇ ਫੋਨ ਲੱਗਿਆ ਸੀ ਇੰਨਾ ਚਾਅ ਚੜਿਆ ਵੀ ਹਾਂ ਵੀ ਯਾਰ ਘਰੇ ਫੋਨ ਲੱਗ ਗਿਆ, ਹੈ ਨਾ, ਅਤੇ ਪਹਿਲਾਂ ਪੀ ਸੀ ਓ 'ਤੇ ਜਾ ਕੇ ਕਿੰਨੀ ਕਾਲ ਹੁੰਦੀ ਸੀਗੀ ਦੇਖ ਲਓ, ਪੀ ਸੀ ਓ 'ਤੇ ਜਾਣਾ ਅਤੇ ਉੱਥੇ ਫੋਨ ਕਰਨੇ, ਉਹ ਮੀਟਰ ਕ ਨਹੀਂ ਝਾਕੀ ਟਕ ਟਕ, ਕਈ ਵਾਰੀ ਤਾਂ ਨਾ ਹੁੰਦੇ ਆ ਇਹ ਨੰਬਰ ਲਾ ਕੇ ਬਾਹਰਲਿਆਂ ਦਾ ਰਿੰਗ ਮਾਰ ਕੇ ਛੱਡ ਦੇਣਾ ਜਦੀਆਂ ਹੈ ਵੀ ਕੱਟਿਆ ਨਾ ਜਾਵੇ, ਫਿਰ ਵੀ 5-7 ਰੁਪਈਏ ਤਾਂ 10 ਰੁਪਈਏ ਪੈ ਜਾਂਦੇ ਸੀਗੇ, ਪਰ ਉਦੋਂ 10 ਰੁਪਈਆਂ ਦੇ ਮੁੱਲ ਸੀ, ਹੈ ਨਾ, ਅਤੇ ਗੱਲ ਉੱਥੇ ਹੈਗੀ 80 ਅਤੇ 90 ਵਾਲਿਆਂ ਨੇ, ਇਹਨਾਂ ਨੇ ਪੈਸਿਆਂ ਦੀ ਕੀਮਤ ਵੀ ਦੇਖ ਲਈ ਵੀ ਉਦੋਂ ਉਹ ਟਾਈਮ ਦੇ ਵਿੱਚ ਕਿੰਨੀ ਕੀਮਤ ਸੀ, ਅਤੇ ਫਿਰ ਘਰ ਵਾਲੇ ਫੋਨ ਆ ਗਏ, ਘਰ ਵਾਲੇ ਫੋਨਾਂ ਤੋਂ ਚਲੋ ਜੀ ਕਰਦੇ ਕਰਾਉਂਦੇ ਪੇਜ਼ਰ ਆ ਗਏ, ਫਿਰ ਮੋਬਾਈਲ ਫੋਨ ਆ ਗਏ, ਮੇਰੇ ਮਾਮਾ ਜੀ ਆਏ ਸੀ ਬਾਹਰੋਂ ਉਦੋਂ, ਅਤੇ ਛੋਟਾ ਫੋਨ ਸੀ ਸੈਮਸੰਗ ਦਾ ਐਂਟੀਨੇ ਵਾਲਾ, ਐਡਾ ਕੁ ਐਂਟੀਨਾ ਸੀਗਾ, ਜਦੋਂ ਅਸੀਂ ਜਾਣਾ ਸ਼ਹਿਰ ਧੂਰੀ ਨਾਨਕੇ ਮੇਰੇ ਜਹਾਂਗੀਰ ਸੀਗੇ ਨਾ ਉੱਥੇ ਆ, ਅਤੇ ਚਲੋ ਹੁਣ ਤਾਂ ਫੈਮਿਲੀ 'ਚ ਹੈ ਨਹੀਂ ਉੱਥੇ ਕੋਈ ਵੀ, ਸਾਰੇ ਬਾਹਰ ਹੀ ਆ, ਮਾਮੇ ਮਾਸੀਆਂ ਜਿੰਨੇ ਵੀ ਆ, ਚਲੋ ਉਹਨਾਂ ਦੀ ਆਪਦੀ ਲਾਈਫ ਆ, ਪਰ ਮੇਰੇ ਰਿਸ਼ਤੇਦਾਰ ਤਾਂ ਬਾਈ ਕਬੱਡੀ ਵਾਲੇ ਆ ਅੱਜ ਦੇ ਟਾਈਮ, ਕਿਉਂਕਿ ਮੇਰੇ ਦੁੱਖ ਦੇ ਸੁੱਖ ਦੇ ਹਮੇਸ਼ਾ ਕਬੱਡੀ ਵਾਲੇ ਖੜ੍ਹੇ ਆ ਮੇਰੇ ਭਰਾ, ਠੀਕ ਆ, ਜਿਵੇਂ ਗੋਪਾ ਵੀਰਾ ਹੋ ਗਿਆ, ਦੁੱਗਾਂ ਵਾਲਾ ਹੋ ਗਿਆ, ਅਮਰਤ ਹੋ ਗਿਆ, ਅਤੇ ਆਪਣਾ ਸ਼ਿੰਦੂ ਆਸਬਤੀ ਵਾਲਾ ਇਹ ਭਰਾ, ਆਪਣਾ ਇੱਕ ਗੁਰਜੀਵ ਆ ਨੰਨੜ, ਅਤੇ ਚਮਕੌਰ ਆ ਧਾਲੀ ਵਾਲਾ, ਅਤੇ ਹੋਰ ਹੈਪੀ ਆ 365 ਵਾਲਾ ਹੈਗੇ ਆ, ਜਾਣੀ ਕਿ 10-12 ਇੱਦਾਂ ਦੇ ਆ ਵੀ ਜਿਹੜੇ ਆ ਮੇਰੇ ਦੁੱਖ ਦੇ ਸੁੱਖ ਦੇ ਹਮੇਸ਼ਾ ਖੜ੍ਹਦੇ ਆ ਝੋਟੇ ਸਾਹਨ, ਅਤੇ ਕਦੇ ਵੀ ਵਿਪਤਾ ਪੈਂਦੀ ਆ ਚਲੋ ਇਹੀ ਆਪਣੇ ਨਾਲ ਖੜ੍ਹਦੇ ਆ ਨਾ, ਅਤੇ ਇੱਕ ਮਾਮੇ ਦਾ ਮੁੰਡਾ ਮਨਦੀਪ ਆ ਚਲੋ, ਅਤੇ ਹੋਰ ਵੀ ਕਈ ਭਰਾ ਹੈਗੇ ਆਪਣੇ, ਕਿਸੇ ਦਾ ਬਣਾ ਕੇ ਇਕੱਲੇ ਇਕੱਲੇ ਦਾ ਦੱਸੂ ਵੀ ਕਿਹੜੇ ਕਿਹੜੇ ਭਰਾ ਕਿੱਥੇ ਕਿੱਥੇ ਖੜ੍ਹੇ ਆ, ਇਹ ਉਹ ਭਰਾ ਜਿਹੜੇ ਨਾਲ ਆਪਣੇ ਖੜ੍ਹਦੇ ਆ, ਗੱਲ ਚੱਲਦੀ ਸੀਗੀ ਆਪਣੀ 80-90 ਵਾਲਿਆਂ ਦੀ, ਅਤੇ ਮੋਬਾਈਲ ਫੋਨ ਆਏ, ਅਤੇ ਜਦੋਂ ਨਾ ਮਾਮੇ ਨੇ ਫੋਨ ਲੈ ਕੇ ਉਤਰਨਾ ਗੱਡੀ ਦੇ ਵਿੱਚੋਂ ਤਾਂ ਲੋਕਾਂ ਨੇ ਦੇਖਣਾ ਵੀ ਆਹ ਕੀ ਚੀਜ਼ ਲਈ ਜਾਂਦੇ ਆ, ਵੀ ਆਹ ਕੀ ਚੀਜ਼ ਹੱਥ ਦੇ ਵਿੱਚ ਚੱਕੀ ਫਿਰਦਾ ਨਾ, ਜਦੋਂ ਕਾਲ ਆਉਣੀ ਤਾਂ ਲੋਕਾਂ ਨੇ ਐਂ ਖੜ ਖੜ ਦੇਖਣਾ ਵੀ ਆਹ ਕੀ ਆ ਬਾਈ, ਇਹ ਦੱਸਣਾ ਵੀ ਯਾਰ ਮੋਬਾਈਲ ਆ, ਅੱਛਾ ਗੱਲ ਹੋ ਜਾਂਦੀ ਯਾਰ ਬਿਨਾਂ ਤਾਰ ਤੋਂ, ਕਹਿੰਦਾ ਹਾਂ ਇਹ ਤਾਂ ਗੱਲ ਹੋ ਜਾਂਦੀ ਆ, ਉਦੋਂ ਕਾਲ ਰੇਟ ਸੀਗਾ ਪਤਾ ਨਹੀਂ 12 ਰੁਪਈਏ ਕਰਦੇ ਸੀ, ਪਤਾ ਨਹੀਂ ਸੁਣਦੇ ਸੀਗੇ 9 ਰੁਪਏ, ਪਤਾ ਨਹੀਂ 10 ਰੁਪਏ, ਇੱਦਾਂ ਜਿਹਾ ਕੁਛ ਸੀਗਾ, ਚਲੋ ਦੁਨੀਆ ਚੇਂਜ ਹੁੰਦੀ ਹੁੰਦੀ ਹੁੰਦੀ, ਹੈ ਨਾ, ਹੁਣ ਅੱਜ ਦੇ ਟਾਈਮ ਵੀਡੀਓ ਕਾਲਾਂ 'ਤੇ ਵੀ ਆ ਗਈ, ਬਹੁਤ ਦੁਨੀਆ ਬਦਲ ਗਈ, ਪਰ ਅੱਗੇ ਪਿਆਰ ਸੀ ਇਤਫਾਕ ਸੀ ਘਰਾਂ ਦੇ ਵਿੱਚ, ਹੈ ਨਾ, ਲੋਕਾਂ ਦੇ ਵਿੱਚ, ਯਾਰਾਂ ਦੋਸਤਾਂ ਦੇ ਵਿੱਚ, ਹੁਣ ਤਾਂ ਕੋਈ ਕੋਈ ਯਾਰ ਜਿਵੇਂ ਗੁਣਗੁਣਾਇਆ ਵੀ ਕੁਛ ਕੁ ਯਾਰ ਆ ਗਿਣਵੇਂ ਵੀ ਜਿਹੜੇ ਨਾਲ ਖੜ੍ਹਦੇ ਆ ਆਪਣੇ, ਹੈ ਨਾ, ਕਦੇ ਵੀ ਵਿਪਤਾ ਪੈਂਦੀ ਹੈ, ਚਲੋ ਪਿੰਡ ਦੇ ਹੋ ਗਏ 2-4 ਮਿੱਤਰ ਜਿਹੜੇ ਹੈਗੇ ਆ, ਤਕਰੀਬਨ ਤਾਂ ਚਲੋ ਆਪਣੇ ਹੁਣ ਕਬੱਡੀ ਹੋਈ ਆ, ਆਪਣੇ ਦੁੱਖ ਦੇ ਸੁੱਖ ਦੇ, ਹੁਣ ਦੁੱਗਾਂ ਵਾਲੇ ਦਾ ਝੋਟੇ ਦਾ ਬਰਥਡੇ ਆਪਾਂ ਘਰੇ ਬਣਾਇਆ ਆਪਣੇ, ਹੈ ਨਾ, ਅਤੇ ਉਹਦਾ ਝੋਟੇ ਦਾ ਬਰਥਡੇ ਆਪਾਂ ਘਰੇ ਬਣਾਇਆ ਆਇਆ, ਪਰਿਵਾਰ ਵਾਂਗੂ ਵਰਤਦਾ, ਕਿਉਂਕਿ ਉਹ ਇਹ ਉਹ ਇਨਸਾਨ ਆ ਜਿਹੜਾ ਮੇਰੇ ਦੁੱਖ ਦੇ ਸੁੱਖ ਦੇ ਹਮੇਸ਼ਾ ਖੜ੍ਹਦਾ ਹੀ ਆ, ਖਿਡਾਰੀ ਬਾਅਦਵੇਂ ਆ, ਖਿਡਾਰੀ ਦੇਖੋ ਖੇਡਦਾ ਮੈਚ ਮੈਨੂੰ ਕੋਈ ਚੱਕਰ ਨਹੀਂ ਹੁੰਦਾ, ਪਰ ਜਦੋਂ ਮੈਨੂੰ ਮਿਲਦਾ ਜਾਂ ਘਰੇ ਆਉਂਦਾ ਜਾਂ ਮੈਂ ਉਹਦੇ ਘਰੇ ਜਾਂਦਾ ਤਾਂ ਇੱਕ ਅਲੱਗ ਹੀ ਰਿਸ਼ਤੇਦਾਰਾਂ ਨੂੰ ਵੱਧ ਪਿਆਰ ਆ ਸਾਡਾ, ਆਪਣਾ ਕਰਦਾ ਵੀ ਬਹੁਤ ਆ, ਅਤੇ ਆਪਾਂ ਵੀ ਬਾਈ ਉਨਾ ਹੀ ਉਹਦਾ ਪਿਆਰ ਕਰਦੇ ਹਾਂ ਜਿੰਨਾ ਉਹ ਝੋਟਾ ਆਪਣਾ ਕਰਦਾ, ਲੋਕਾਂ ਲਈ ਸੁਪਰ ਸਟਾਰ ਆ, ਹੈ ਨਾ, ਮੇਰੇ ਲਈ ਉਹ ਖੁਸ਼ੀ ਦੁੱਗਾ ਮੇਰਾ ਭਰਾ, ਭਰਾ ਉਹਨੂੰ ਕਿਹਾ ਜਾਂਦਾ ਹੁੰਦਾ ਵੀ ਜਿਹੜਾ ਆਪਣੇ ਦੁੱਖ ਦੇ ਸੁੱਖ ਦੇ ਆਪਣੇ ਨਾਲ ਖੜਦਾ, ਉਹ ਬੰਦਾ ਖੜਨ ਵਾਲਾ ਝੋਟਾ, ਆਪਾਂ ਤਾਂ ਕਹਿੰਦੇ ਹਾਂ ਇੱਦਾਂ ਹੀ ਪਿਆਰ ਬਣਾਈ ਰੱਖੇ ਸਾਰਿਆਂ ਦਾ, ਹੈ ਨਾ, ਕੱਲ੍ਹ ਵੀ ਆਇਆ ਬਰਥਡੇ ਮਨਾਇਆ, ਫੈਮਲੀ ਸੀਗੀ ਮੇਰੀ ਸਾਰੀ, ਅਤੇ ਕੇਕ ਕੂਕ ਕੱਟਿਆ ਸੀ, ਉਹ ਬਲੌਗ ਮੈਂ ਪਹਿਲਾਂ ਹੀ ਪਤਾ ਸੀ, ਅਤੇ ਆਪਾਂ ਤਾਂ ਕਹਿੰਦੇ ਹਾਂ ਪਰਮਾਤਮਾ ਕਰੇ, ਹੈ ਨਾ, ਦਿਨ ਦੁੱਗਣੀ ਰਾਤ ਚੌਗਣੀ, ਝੋਟਾ ਤਰੱਕੀ ਕਰੇ ਸਾਡਾ ਭਰਾ, ਅਤੇ ਬਹੁਤ ਹੀ ਅੱਛਾ ਇਨਸਾਨ ਆ, ਜਿਵੇਂ ਲੋਕ ਕਹਿ ਦਿੰਦੇ ਆ ਯਾਰ ਵੀ ਇੱਦਾਂ ਵੀ ਹਵਾ ਕਰਦਾ ਇੱਦਾਂ ਕਰਦਾ, ਬਾਈ ਇੱਦਾਂ ਦਾ ਕੁਛ ਨਹੀਂ ਹੈਗਾ, ਸਿਰਫ ਉਹ ਇੰਟਰਟੇਨਮੈਂਟ ਕਰਦਾ ਲੋਕਾਂ ਦਾ, ਜਿਹੜੇ ਦਰਸ਼ਕ ਉਹਨੂੰ ਦੇਖਣ ਆਉਂਦੇ ਆ ਚਾਹੁਣ ਵਾਲੇ ਆ, ਹੈ ਨਾ, ਉਹਨਾਂ ਦਾ ਇੰਟਰਟੇਨਮੈਂਟ ਕਰਦਾ, ਪਲੇਅਰਾਂ ਨੂੰ ਵੀ ਕਈਆਂ ਨੂੰ ਇੱਦਾਂ ਲੱਗਦਾ ਵੀ ਹਵਾ ਕਰਦਾ ਇੱਦਾਂ, ਪਰ ਨਹੀਂ ਬਾਈ ਇਹ ਉਹ ਚੀਜ਼ ਨਹੀਂ, ਤੁਸੀਂ ਵੀ ਐਕਸ਼ਨ ਕਰਿਆ ਕਰੋ, ਤੁਸੀਂ ਉਦੋਂ ਪੈਂਟ ਲੈ ਕੇ ਆਉਂਦੇ ਤੁਸੀਂ ਕਰੋ ਐਕਸ਼ਨ, ਅੱਛੀ ਗੱਲ ਆ ਨਾ, ਇੰਟਰਟੇਨਮੈਂਟ ਕਰੋ, ਹੁਣ ਜਿਵੇਂ WWE ਆ, ਹੈ ਨਾ, ਰੈਸਲਿੰਗ, ਉਹਦੇ ਵਿੱਚ ਸਭ ਪਤਾ ਵੀ 99% ਫੇਕ ਆ ਉਹ, ਪਰ ਉਹ ਮਨੋਰੰਜਨ ਹੀ ਇੰਨਾ ਕਰ ਦਿੰਦੇ ਆ, ਜਦੋਂ ਦੀ ਮੈਂ ਸੁਰਤ ਸੰਭਾਲੀ ਆ ਮੈਂ ਉਦੋਂ ਦੀ ਉਹਨਾਂ ਦੀ ਰੈਸਲਿੰਗ ਦੇਖਦਾ ਉਹਨਾਂ, ਅਤੇ ਪਰ ਉਹ ਬੰਦੇ ਇੰਟਰਟੇਨਮੈਂਟ ਕਰਦੇ, ਉਵੇਂ ਹੀ ਉਹਨਾਂ ਦੇ ਐਡਾ ਵੱਡਾ ਸਟੇਡੀਅਮ ਹੁੰਦਾ, ਹੈ ਨਾ, ਇਨਡੋਰ ਸਟੇਡੀਅਮ ਹੁੰਦਾ, ਕਿੰਨਾ ਭਰਿਆ ਹੁੰਦਾ ਉਹ, ਕਦੇ ਨਹੀਂ ਦੇਖਿਆ ਵੀ ਉਹ ਖਾਲੀ ਹੋਊਗਾ, ਕਬੱਡੀ ਦੇ ਵਿੱਚ ਵੀ ਇੰਟਰਟੇਨਮੈਂਟ ਜ਼ਰੂਰੀ ਆ, ਜਿੰਨੇ ਵੀ ਭਰਾ ਆਪਣੇ ਹੁੰਦੇ ਆ ਮੈਂ ਉਹਨਾਂ ਨੂੰ ਕਹਿੰਦਾ ਰਹਿੰਦਾ ਉਹਨਾਂ ਵੀ ਐਕਸ਼ਨ ਕਰਿਆ ਕਰੋ, ਹੈ ਨਾ, ਜਿੰਨਾ ਐਕਸ਼ਨ ਕਰੋਗੇ ਉਨੀ ਲੋਕ ਆਪਣੀ ਕਬੱਡੀ ਨੂੰ ਪਿਆਰ ਕਰਨਗੇ,
ਤੇ ਉਹਨੇ ਹੀ ਇੰਟਰਟੇਨਮੈਂਟ ਹੋਊਗਾ। ਪਲੇਅਰਾਂ 'ਚ ਵੀ ਜੋਸ਼ ਭਰਦਾ ਜਦੋਂ ਇੱਕ ਥਾਪੀ ਮਾਰ ਕੇ ਉਂਗਲਾਂ ਖੜੀਆਂ ਕਰਦਾ ਤਾਂ ਦੂਜਾ ਤਾਂ ਕਹਿੰਦਾ ਹੁੰਦਾ ਵੀ ਆ ਜਾ ਪੁੱਤ ਗਾਹਾਂ ਨੂੰ ਮਿਲੂ ਤੈਨੂੰ। ਅਤੇ ਉਹ ਚੀਜ਼ ਆ ਵੀ ਪਿਆਰ ਪੈਸਾ ਜਿੰਨਾ ਮਰਜ਼ੀ ਕਮਾ ਲਓ ਬਾਈ, ਪਰ ਭਰਾ ਜਿਹੜੇ ਕਮਾਉਣੇ ਆ ਨਾ ਇਹ ਬਹੁਤ ਔਖੇ ਹੁੰਦੇ ਆ। ਬਹੁਤ ਆਪਦੇ ਆਪ ਨੂੰ ਸਹੀ ਸਾਬਤ ਕਰਨ ਦੀ ਲੋੜ ਨਹੀਂ ਹੁੰਦੀ, ਜਿਹੜਾ ਤਿਆਹ ਆ ਉਹ ਤਾਂ ਤਿਆਹ ਹੀ ਰਹਿੰਦਾ ਹੁੰਦਾ ਦੁੱਗਾਂ ਵਾਲਾ ਜਿਹੜਾ ਬਾਈ ਆਪਣਾ। ਠੀਕ ਆ, ਬਹੁਤ ਬੰਦੇ ਕਹਿੰਦੇ ਹਾਂ ਵੀ ਤਾਂ ਵੀ ਭਰਾ, ਮੈਂ ਕਿਹਾ ਵੀ ਹਾਂ ਹੈਗਾ ਵਾ ਸਾਡਾ ਭਰਾ ਵਾ, ਫੈਮਿਲੀ ਤੌਰ 'ਤੇ ਵਰਤਦੇ ਹਾਂ। ਉਹ ਬੰਦਾ ਮੇਰੇ ਨਾਲ ਉੱਥੇ ਉੱਥੇ ਖੜਾ ਜਿਹੜਾ ਕੋਈ ਸੋਚ ਨਹੀਂ ਸਕਦਾ ਨਾ ਹੀ ਕਿਸੇ ਦੁੱਗਾਂ ਵਾਲਾ, ਇਹੋ ਜਿਹੀਆਂ ਥਾਵਾਂ 'ਤੇ ਮੇਰੇ ਨਾਲ ਖੜਾ ਵਾ ਵੀ ਜਿਹੜਾ ਨਾ ਤਾਂ ਕਿਸੇ ਨੂੰ ਪਤਾ ਨਾ ਹੀ ਕੋਈ ਸੋਚ ਸਕਦਾ। ਆਪਾਂ ਤਾਂ ਇੱਦਾਂ ਵੀ ਇੱਦਾਂ ਹੀ ਪਿਆਰ ਬਣਾਈ ਰੱਖੇ ਹੈ ਨਾ, ਕਦੇ ਵੀ ਕੋਈ ਸਾਡੇ ਦੇ ਵਿੱਚ ਇੱਦਾਂ ਦੀ ਕੋਈ ਗੱਲ ਨਾ ਆਵੇ ਵੀ ਜਿਹਦੇ ਕਰਕੇ ਫਰਕ ਪੈਣ ਵਾਲੇ ਤਾਂ ਕੋਈ ਗੱਲ ਹੀ ਹੈ ਨਹੀਂ, ਕਿਉਂਕਿ ਫਰਕ ਉੱਥੇ ਪੈਂਦਾ ਹੁੰਦਾ ਚੁਸਤ ਚਲਾਕੀਆਂ, ਠੱਗੀਆਂ ਠੋਰੀਆਂ ਜਾਂ ਪੈਸੇ ਕਰਕੇ ਜਾਂ ਕੁਛ ਵੀ। ਉਹ ਬੰਦੇ ਆਪਾਂ ਨੂੰ ਕਿਸੇ ਵੀ ਚੀਜ਼ ਦੀ ਤੋੜਦੇ ਹਾਂ ਜਦੋਂ ਵੀ ਵਿਪਤਾ ਪੈਂਦੀ ਹੈ, ਅਤੇ ਭਰਾ ਮੇਰੇ ਨਾਲ ਖੜਦੇ ਆ ਹੈ ਨਾ, ਗੁੱਪਾ ਵੀਰਾ ਹੋ ਗਿਆ, ਵੱਡਾ ਵੀਰਾ, ਦੀਪਾ ਵੀਰਾ ਕੱਖ, ਅਤੇ ਦੁੱਬਾਲਾ ਹੋ ਗਿਆ ਹੈ ਨਾ, ਇਹ ਝੋਟੇ ਆ ਭਰਾ ਆਪਣੇ, ਕਦੇ ਵੀ ਆਪਣੇ 'ਤੇ ਵਿਪਤਾ ਨਹੀਂ ਪੈਣ ਦਿੰਦੇ। ਚਲੋ ਰੋਸੇ ਗਿੱਲੇ ਹੋ ਜਾਂਦੇ ਆ, ਵੀਰੇ ਹੁਣੀ ਗੁੱਸੇ ਆ ਮੇਰੇ ਨਾਲ ਇੱਥੇ। ਚਲੋ ਕੋਈ ਨਾ, ਕਈ ਵਾਰੀ ਉਹ ਚੀਜ਼ਾਂ ਹੋ ਜਾਂਦੀਆਂ ਜਿਹੜੀਆਂ ਆਪਣੇ ਹੱਥੋਂ ਬੱਸੋਂ ਬਾਹਰ ਹੋ ਜਾਂਦੀਆਂ ਹੈ ਨਾ। ਬਾਕੀ ਚਲੋ ਲੋਕ 'ਤੇ ਆਈਏ, ਅਤੇ ਮੈਂ ਪਹੁੰਚ ਗਿਆ ਘੜਾਲੀ, ਘੜਾਲੀ ਕੋਲ ਆ ਗਿਆ, ਰੋਡ ਪੂਰਾ ਵਧੀਆ ਭਰਾ, ਐਂਡ ਹੀ ਆ ਕੰਮ। ਇਹ ਦੇਖ ਜਮੀ ਨਹੀਂ ਦੇਖਦੇ ਸਾਲੇ, ਮੋੜਨ ਲੱਗੇ ਵੀ ਇੱਕ ਸੈਕਿੰਡ ਖੜ ਜਾ, ਘੜਾਕ ਲੱਗੀ ਆ। ਹੈਲੀਕਾਪਟਰ ਕਿਹੜਾ ਖਿੱਚੀ ਫਿਰਦਾ, ਗੇੜੀ ਦੇ ਜਾਂਦਾ ਉੱਤੇ, ਅਤੇ ਬਠਿੰਡੇ ਐਂਟਰ ਹੋਣ ਵਾਲੇ ਸੀ। ਮੈਂ ਕਿਹਾ ਹਟਿਆ, ਮੈਂ ਕਿਹਾ ਵੀ ਖੇਡਣ ਵਾਲੇ ਆ ਬਾਈ, ਛੱਡ ਉਹ ਫਿਰਦਾ ਹੈਲੀਕਾਪਟਰ ਜਿਹਾ, ਇੱਥੇ ਕਿਹੜਾ ਦਿੰਦਾ ਫਿਰਦਾ ਬਠਿੰਡੇ। ਇੰਨੀ ਕੱਬੀ ਸੀ ਮੈਡਮ, ਦੇਖ ਲਓ, ਮੈਂ ਕਿਹਾ ਡਬਲ ਦੀ ਥਾਂ 'ਤੇ ਸਿੰਗਲ ਸਿੰਗਲ ਵਾਲਾ ਕਰਦੇ, ਕੱਟ ਦਿੰਦੇ ਆ ਹੋਰ ਜਿੰਨੇ ਵੀ ਇਹ ਟੂਲ ਟੈਕਸ ਬਣੇ ਆ ਛੱਡ ਦਿੰਦੇ ਆ, ਪਰ ਇੰਨੀ ਕੱਬੀ ਸੀ ਕਹਿੰਦੀ ਨਹੀਂ ਜੀ ਹੁਣ ਤਾਂ ਅਸੀਂ ਕੈਮਰੇ ਚਲਾਤੇ। ਵੀ ਦੱਸੋ ਹੋਰ ਸਾਰੇ ਕਿਤੇ ਕੈਮਰੇ ਚੱਲਦੇ ਨਹੀਂ, ਬਠਿੰਡਾ ਪੁੱਛੋ ਮੰਡੀ ਨਸਾਣਾ ਭਗਤਾ। ਅਤੇ ਚਲੋ 65 ਰੁਪਏ ਦੇ ਕੇ ਆਏ ਸਿੰਗਲ ਦੇ, ਇੰਨੇ ਸਾਲੇ ਲੁੱਟਦੇ ਆ, ਪਰ ਇੱਕ ਗੱਲ ਆ, ਪਰ ਰੋਡਾਂ ਦਾ ਵੀ ਮਲਾਈ ਯਾਰ ਕੇ ਬਣਾ ਦਿੱਤੀ ਬਠਿੰਡਰਾਂ ਨੇ। ਬਾਕੀ ਚਲੋ 16 ਕਿਲੋਮੀਟਰ ਆ ਬਠਿੰਡਾ ਇੱਥੋਂ, ਅਤੇ ਮੰਨੀ ਨਹੀਂ ਜਮੀ, ਕਹਿੰਦੀ ਨਾ ਜੀ ਅਸੀਂ ਕੈਮਰੇ ਚਲਾਤੇ, ਜੇ ਕੈਮਰੇ ਨਾ ਚਲਾਏ ਹੁੰਦੇ ਫਿਰ ਕਹਿੰਦੀ ਏਸੀ ਕਰ ਦਿੰਦਾ ਸੀਗਾ। ਚੱਲ ਠੀਕ ਆ ਬਾਈ, ਮਰਜ਼ੀ ਆ ਤੇਰੀ। ਲਓ ਜੀ ਫਾਈਨਲੀ ਆਪਾਂ ਪਹੁੰਚ ਗਏ ਪਥਰਾਲੇ, ਅਤੇ ਉਹ ਮੈਨੂੰ ਲੋਕੇਸ਼ਨ ਹੀ ਗਲਤ ਆਈ ਗਈ, ਪਹਿਲਾਂ ਹੋਰ ਹੀ ਪਿੰਡਾਂ ਦੇ ਵਿੱਚ, ਘੰਟਾ ਇੱਕ ਮੈਨੂੰ ਬਠਿੰਡੇ ਦੇ ਵਿੱਚ ਹੀ ਲੱਗ ਗਿਆ, ਬਹੁਤ ਜ਼ਿਆਦਾ ਟ੍ਰੈਫਿਕ ਸੀ ਬਠਿੰਡੇ ਤੋਂ, ਘੱਟੋ ਘੱਟ ਹੈਗੀ ਆ ਅੱਧੇ ਪੌਣੇ ਘੰਟੇ ਦੀ ਵਾਟ ਹੈਗੀ ਆ। ਅਤੇ ਚਲੋ ਫਾਈਨਲੀ ਪਹੁੰਚ ਗਿਆ ਹੈ ਨਾ, ਅਤੇ ਬਾਕੀ ਦੇਖਦੇ ਹਾਂ ਕਿਆ ਬਣਦਾ। ਓ ਜੀ ਉਹ ਸਾਹਮਣੇ ਟੂਰਨਾਮੈਂਟ ਆ, ਅਤੇ ਤੁਹਾਡੇ ਮਿੱਤਰ ਆਪਣਾ ਕੀਤਾ, ਛੱਪੜ ਤਾਂ ਪਿੰਡਾਂ ਦੀ ਸ਼ਾਨ ਹੁੰਦੀ ਆ, ਅਤੇ ਪਹੁੰਚ ਗਏ ਜੀ ਫਾਈਨਲੀ ਆਪਾਂ ਟੂਰਨਾਮੈਂਟ 'ਤੇ। ਪਾਸੇ ਕਰਵਾਈ ਹੋਈ, ਪਹਿਲਾਂ ਹੀ ਲੇਟ ਹੋ ਗਿਆ ਭਰਾਵਾ, ਅਤੇ ਕਮੇਟੀ ਵਾਲੇ ਆਪਣੀ ਵੇਟ ਕਰ ਰਹੇ ਆ, ਅਤੇ ਬਾਕੀ ਸਾਂਭਣਾ ਟੂਰਨਾਮੈਂਟ ਜਾ ਕੇ, ਦੇਖਦੇ ਹਾਂ ਕਿੱਥੇ ਕੀ ਗੱਲਬਾਤ, ਕਿੱਦਾਂ ਕਹਾਣੀ। ਟਰੱਕਾਂ 'ਤੇ ਬੈਠਿਆ ਲਓ ਸਟੇਡੀਅਮਾਂ 'ਤੇ, ਮਾਰਦੇ ਆ ਗੀਤੇ ਨੂੰ ਫੋਨ ਕਰਦਾ, ਪਤਾ ਕਿੱਥੇ ਲਈ ਹੈ ਗੱਡੀ। ਹਾਂਜੀ ਭਰਾ ਆਪਣਾ 1 2 3 ਵਾਲਾ, ਕੀ ਹਾਲ ਨੇ ਸਾਰਿਆਂ ਦੇ, ਕਿਵਾਂ? ਅਮਰਤ ਬਾਈ ਬਹੁਤ ਘੈਂਟ ਬੰਦਾ ਬਾਈ, ਥੈਂਕ ਯੂ ਬਾਈ, ਬਹੁਤ ਪਿਆਰ ਕਰਦਾ ਬਾਈ, ਬਹੁਤ ਹਨਾ ਕਬੱਡੀ ਨੂੰ ਟੀਮਾਂ ਪ੍ਰੋਵਾਈਡ ਕਰਾਉਂਦਾ, ਥੈਂਕ ਬਾਈ ਨਾ, ਕਬੱਡੀ ਦਾ ਵੀ ਬਹੁਤ ਪਿਆਰਾ, ਪਰ ਕਬੱਡੀ ਦਾ ਬਾਈ ਦਾ ਬਹੁਤ ਪਿਆਰਾ, ਬਾਈ ਨੇ ਲਿਖਾ ਵੀ ਰੱਖਿਆ ਕਬੱਡੀ ਬਾਈ, ਲਵ ਯੂ ਬਾਈ ਅਮਰਤ ਨਾਲ, ਥੈਂਕ ਯੂ ਡਾਰਲਿੰਗ, ਥੈਂਕ ਯੂ। ਇਹ ਭਰਾ ਵਾ ਆਪਣੇ, ਆਪਾਂ ਰਿਸ਼ਤੇਦਾਰਾਂ ਨਾਲ ਨਹੀਂ ਵਰਤਦੇ, ਆਪਾਂ ਵਰਤਦੇ ਕਬੱਡੀ ਵਾਲਿਆਂ ਨਾਲ। ਹੈਲੋ ਰਿਸ਼ਤੇਦਾਰਾਂ ਦੇ, ਹਾਂਜੀ ਬਹੁਤ ਧੰਨਵਾਦ, ਰਾਜਵੀਰ ਦਾ ਦੇ ਨਾਲ ਸਾਡੇ ਭਰਾ ਦਾ ਖਾਸ ਆਉਂਦਾ ਪ੍ਰੇਤ, ਕਬੱਡੀ ਓਪਨ ਦੇ ਮੈਚ ਸਾਡਾ ਅਮਰੀਕ ਗੋਸੇ ਕੋਲ ਵਾਲਾ ਭਰਾ ਬਹੁਤ ਘੈਂਟ ਬੰਦਾ ਬਾਈ, ਬਾਈ ਨਾਲ ਬਹੁਤ ਪਿਆਰ ਟੀਮਾਂ ਧਿਆਨ ਦੇਣ,
ਇਹ ਭਰਾ ਵਾ ਆਪਣੇ ਕਿਉਂਕਿ ਜਿਹੜਾ ਪਹਿਲਾਂ ਕਬੱਡੀ ਉੱਪਰ ਨਾ ਮੈਂ ਵਾਲੇ ਆ ਇਹ ਰਿਸ਼ਤੇਦਾਰ ਆ ਸਮਝ ਲਓ ਸਾਰੇ ਜਿੰਨੇ ਸਦਰ ਦੀ ਟੀਮ ਗਹਿਰੀ ਭਾਗੀ ਦੀ ਟੀਮ ਦੇ ਬੁੱਕਣ ਵਾਲ ਬਾਬਾ ਲੇਖ ਰਾਮ ਪਧੌੜ ਤੇ ਸਿੱਖਾਂ ਸੇਖੋ ਵਾਸਤੇ ਬਾਬਾ ਲਾਭ ਸਿੰਘ ਜੀ ਫੁੱਲੋ ਮੇਰ ਸਿੰਘ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਥਰਾਲਾ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਤਾਜ ਨਹੀਂ ਬਹੁਤ ਵੱਡਾ ਮੇਲਾ ਹਰ ਸਾਲ ਹੁੰਦਾ ਹੈ ਔਰ ਇੱਕ ਦੋ ਸਾਲ ਤੁਹਾਨੂੰ ਪਤਾ ਹੈ ਵੀ ਸਾਰੇ ਜਿਹੜੇ ਮੇਲੇ ਆ ਪੰਜਾਬ ਦਾ ਵੀ ਭੇਟ ਚੜ ਗਿਆ ਹੈ ਪਤਾ ਨੀ ਹੈ ਜਾਂ ਪਤਾ ਨੀ ਬਣਾਇਆ ਗਿਆ ਹੈ ਇਹ ਤੇ ਉਹ ਮੁਲਕ ਜਾਣਦੇ ਆ ਪਰ ਸਭ ਦੇ ਲਈ ਸਾਡੀਆਂ ਤੇ ਦੁਆਵਾਂ ਨੇ ਬਹੁਤ ਵਧੀਆ ਮੈਚ ਸ਼ੁਰੂ ਹੋਣ ਲੱਗਿਆ ਹੈ ਜਲਦੀ ਤੋਂ ਜਲਦੀ ਆਪਣੀਆਂ ਸਾਈਡਾਂ ਲੈ ਲੈਣ ਦੋਨੇ ਟੀਮਾਂ ਛੋਟੀ ਦਾ ਮੈਚ ਹੈ ਜਿਹੜਾ ਫਿਰ ਗਰਾਊਂਡ ਚ ਸ਼ੁਰੂ ਹੋਣ ਲੱਗਿਆ ਕੱਚ ਵੀ ਬਹੁਤ ਵੱਡਾ ਹੈ ਕਿਉਂਕਿ ਜਿਹੜਾ ਇਹ ਏਰੀਆ ਇਲਾਕਾ ਇੱਕ ਸੱਚਾ ਤੇ ਸੁੱਚਾ ਜਿਹਾ ਇਲਾਕਾ ਹੈ ਸਾਰੇ ਭਰਾ ਜਿਹੜੇ 10 ਨਵਾਂ ਦੀ ਕਿਰਤ ਕਮਾਈ ਕਰਕੇ ਖਾਣ ਵਾਲੇ ਹੈ ਮੈਂ ਸਭ ਦਾ ਦਿਲੋਂ ਧੰਨਵਾਦ ਕਰਦਾ ਹੈ ਹੁਣ ਕੀ ਬੋਟੇ ਬਾਈ ਕੀ ਦੇ ਰਹੀ ਹੈ ਲੱਖਾ ਜੀ ਕਹਿੰਦਾ ਟਾਈਮ ਦੀ ਪ੍ਰੋਬਲਮ ਹੈ ਹਾਂ ਤੁਸੀਂ ਸਾਰੇ ਸ਼ੁਰੂਆਤ ਕਰਾਂਗੇ ਜਲਦੀ ਕਿਉਂਕਿ ਜਿਹੜਾ ਏਰੀਆ ਨਾ ਪਹਿਲਾਂ ਪ੍ਰਧਾਨ ਸਾਹਿਬ ਨਾਲ ਗੱਲ ਇਹੀ ਕਰਦੇ ਹੁੰਦੇ ਸੀਗੇ ਵੀ ਥੋੜਾ ਜਿਹਾ ਵੀ ਆਪਾਂ ਜੇ ਕਿਤੇ ਮੇਲਾ ਹੀ ਨਾ ਦਿਨਾਂ ਦੇ ਵਿੱਚ ਮੇਲੇ ਬਹੁਤ ਹੁੰਦੇ ਆ ਤੇ ਇੱਕ ਹੀ ਗੱਲ ਸੁਣਨ ਨੂੰ ਮਿਲਦੀ ਆ ਵੀ ਏਰੀਆ ਜਿਹੜਾ ਨਰਮੇ ਤੇ ਡਿਪੈਂਡ ਹੈ ਕਿਉਂਕਿ ਨਰਮੇ ਦੇ ਮੈਨੂੰ ਲੱਗਦਾ ਐਤਕੀ ਵੀ ਜਿਹੜਾ ਖਰਾਬ ਹੀ ਕੀਤਾ ਸੁਣਨੀ ਗੱਲ ਪੈ ਜਾਂਦੀ ਹੈ ਪਰ ਫਿਰ ਵੀ ਤੁਸੀਂ ਡਟੇ ਹੋ ਤੁਸੀਂ ਖੜੇ ਹੋ ਤੁਹਾਡੇ ਲਈ ਸਾਡੀਆਂ ਦੁਆਵਾਂ ਨੇ ਸੱਚੇ ਪਾਤਸ਼ਾਹ ਮੇਹਰ ਰੱਖੇ ਪਰ ਇਸੇ ਤਰ੍ਹਾਂ ਇਕੱਠੇ ਰਹੋ ਪਰਮਾਤਮਾ ਕਿਰਪਾ ਕਰੂਗਾ ਹੋਰ ਜਿਹੜੇ ਵੱਡੇ ਵੱਡੇ ਮੇਲੇ ਰੌਣਕਾਂ ਲੱਗਦੀਆਂ ਰਹਿਣਗੀਆਂ ਅੱਜ ਚੋਟੀ ਦਾ ਮੈਚ ਸ਼ੁਰੂ ਹੋਇਆ ਉਹ ਬੱਲੇ ਬੱਲੇ ਖੇਡ ਗਰਾਊਂਡ ਦੇ ਵਿੱਚ ਹੋਣ ਲੱਗੀ ਹੈ ਇਕੱਠ ਬਹੁਤ ਵੱਡਾ ਹੈ ਮੇਲਾ ਵੀ ਮੈਨੂੰ ਲੱਗਦਾ ਆਹ ਏਰੀਏ ਦਾ ਸਭ ਤੋਂ ਵੱਡਾ ਮੇਲਾ ਹੋਵੇਗਾ ਕਿਉਂਕਿ ਬਜਟ ਬਹੁਤ ਜ਼ਿਆਦਾ ਹੈ ਫਿਰ ਚੋਟੀ ਚੋਟੀ ਦੇ ਸੱਦਣੇ ਹੋਰ ਲੱਗ ਜਾਂਦਾ ਹੈ ਇਹਦਾ ਭਰਾਵਾਂ ਨੇ ਵੱਡੀ ਮਿਹਨਤ ਕੀਤੀ ਹੈ ਆਲੇਗੜ੍ਹ ਸੋਨਾ ਪਿੰਡ ਹੈ ਇਹ ਜ਼ਿਲ੍ਹੇ ਬਰਨਾਲੇ ਦੇ ਵਿੱਚ ਆਇਆ ਹੈ ਇਹਦੇ ਵੱਡੇ ਭਰਾ ਨੂੰ ਕਹਿੰਦੇ 23 ਫਰਵਰੀ ਨੂੰ 22.5 ਲੱਖ ਦੀ ਸਕੋਰਪੀਓ ਗੱਡੀ ਦਿੱਤੀ ਗਈ ਹੈ ਉਹ ਕਹਿੰਦੇ ਬੱਸੀ ਵਾਲਾ ਖੜੇ ਪੈਰ ਮੋਹਾਲੀ ਤੋਂ ਕਹਿੰਦੇ ਔਖਾ ਵਾਲਾ ਬਾਜੋ ਦੇ ਮਿੱਤਰ ਲੈ ਕੇ ਆਏ ਸਨ ਜਦੋਂ ਗੁੱਗੂ ਗਿੱਲ ਦੀ ਗਰਾਰੀ ਸੀ ਅੱਜ ਹੀ ਨਹੀਂ ਹੈ ਕਿਉਂਕਿ ਮਹਿੰਗੀ ਪੈਂਦੀ ਹੈ ਫਿਰ ਗਿਦਰਾਲੇ ਵੀ ਮਾਰਾਜਾ ਕਰਦੇ ਆ ਆਹ ਕਦੋਂ ਦੁਆਵਾਂ ਸਭ ਦੇ ਲਈ ਰੇਡ ਪੈ ਰਹੀ ਹੈ ਖੇਡ ਗਰਾਊਂਡ ਦੇ ਵਿੱਚ ਤੇ ਨਾਲ ਬੋੜਾਵਾਲ ਦੇ ਰੋੜੇ ਕੇ ਕਲਾ ਵਧੀਆ ਮੈਚ ਜੱਟਾ ਵਾਲਾ ਵਿਜੂ ਕਾ ਤੇ ਸੰਗਤ ਮੰਡੀ ਗੁਤਾਲ ਤੇ ਡੇਰਾ ਕਲੇਵਾ ਆਓ ਸਭ ਨਹੀਂ ਸੁਣੀ ਲਓ ਨਿੱਕਾ ਇਸ ਸਮੇਂ ਬਦਰੇ ਵਾਲਾ ਕਬੱਡੀ ਪਾਉਣ ਦੇ ਲਈ ਬੰਦ ਆਇਆ ਖੇਡ ਮੈਦਾਨ ਤੇ ਦੇਖੀ ਲਓ ਬਹੁਤ ਵਧੀਆ ਮੈਚ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਰੂੜੇ ਕੇ ਤੇ ਬੋੜਾਵਾਲੀ ਦੇ ਦਰਮਿਆਨ ਖੇਡਿਆ ਜਾ ਰਿਹਾ ਮੈਚ ਦੋ ਟੀਮਾਂ ਚੋਟੀ ਦੀਆਂ ਮੇਰੇ ਵੀਰੋ ਲਓ ਉਧਰਲੇ ਪਾਸੇ ਨਿੱਕਾ ਹੈ ਨੌਜਵਾਨ ਇਸ ਸਮੇਂ ਲਓ ਪੁਆਇੰਟ ਜਿਹੜਾ ਆਪਣੀ ਟੀਮ ਇਹ ਭਰਾ ਆਪਣਾ ਅਮਰੀਕ ਖੋਸਾ ਕੋਟਲਾ ਵੀ ਪਹੁੰਚ ਚੁੱਕੇ ਆ ਸਰਦਾਰ ਹੁਣ ਪਹੁੰਚੇ ਆ ਛੋਟਾ ਛੋਟ ਹੋ ਰਿਹਾ ਭਾਈ ਹੁਣ ਕਲੱਬ ਚਲੋ ਵੀ ਚਲੋ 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 ਚੜਾਈ ਆ ਬਾਈ ਜਿੱਤਰ ਦੀ ਲੰਘਦਾ ਪਤੰਦਰ ਬੀ ਹੀ ਬਣਾਉਂਦਾ ਜਾਂਦਾ ਚੜਾਈ ਆ ਖੋਸੇ ਕੋਟਲੇ ਵਾਲੇ ਦੀ ਸੁਪਰ ਸਟਾਰ ਆ ਇਹ ਅੱਜ ਦੇ ਟਾਈਮ ਦਾ ਜਿੱਦਰ ਦੀ ਲੰਘਦਾ ਬੀ ਹੀ ਬਣਾ ਲੈਂਦਾ ਜਿੱਦਰ ਦੀ ਲੰਘਦਾ ਆਈ ਆ ਨਾ ਨਿੱਕੇ ਚਲੋ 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 ਉਧਰ ਚੜਾਈ ਆ ਸਾਡਾ ਭਰਾ ਵਜਿਆ ਅਮਰੀਕ ਖੋਸਾ ਕੋਟਲਾ ਕੱਢ ਕੇ ਲਿਆਂਦਾ ਅਮਰਤ ਬਾਸੀਆਂ ਦਾ ਸਾਡਾ ਵੀਰ ਬਹੁਤ ਬਹੁਤ ਧੰਨਵਾਦ ਜੀ ਅਮਰੀਕ ਖੋਸਾ ਕੋਟਲਾ ਸਾਡੀ ਜ਼ਿੰਦਗੀ ਦਾ ਬੜਾ ਅਜੀਬ ਮਿੱਤਰ ਹੈ ਬਹੁਤ ਬਹੁਤ ਧੰਨਵਾਦ ਕਿਰਪਾ ਕਰਕੇ ਹਲੇ ਮੈਚ ਵੀ ਬਹੁਤ ਪਏ ਆ ਪਹਿਲੇ ਰਾਊਂਡ ਦੇ ਕਈ ਮੈਚ ਪਏ ਆ ਹਲੇ 8-9 ਮੈਚ ਪਏ ਆ ਬੋੜਾਵਾਲ ਦੇ ਮੈਚ ਹੋਣਾ ਰੂੜੇ ਕੇ ਕਲਾ ਦਾ ਮੇਰੇ ਵੀਰੋ ਕਾਲੇ ਦੇ ਜੱਗੇ ਦੇ ਨਾਲ ਮੁਹੱਬਤਾਂ ਦੇ ਪਿਆਰ ਹੈ ਉਧਰ ਜਸਵੰਤ ਸਿੰਘ ਜੀ ਸਾਡੇ ਤੋਂ ਕਿਉਂਕਿ ਸਰਦਾਰ ਬਚਨ ਸਿੰਘ ਜੀ ਹੋਣੇ ਦਾ
ਬਹੁਤ ਵੱਡਾ ਦਾਨ ਹੈ। ਡਾਇਰੈਕਟਰ ਦਿਖਾ ਦਿੰਦੇ ਆ, ਆਹ ਦਾ ਗੁੰਡਾ ਡਾਇਰੈਕਟਰ ਸਾਡਾ, ਕਿੱਦਾਂ ਰੂਮ ਵਾਲਾ ਤੇਰੇ ਕੋਲੇ ਆਉਂਦਾ ਸੀ ਕੈਮਾ ਭਰਾ ਆਪਣਾ ਪੱਟੂ ਛੰਨਾ ਵਾਲਾ, ਦਿਲੋਂ ਪਿਆਰ ਆ ਇਹ ਬੰਦੇ ਨਾਲ ਆਪਣਾ ਦਿਲੋਂ। ਹਾਂਜੀ ਤੇ ਹੁਣ ਟਾਈਆਂ ਪੈ ਗਈਆਂ ਦੂਜੇ ਰਾਊਂਡ ਦੀਆਂ, ਇੱਕੋ ਲੈਵਲ ਦੀਆਂ ਟੀਮਾਂ ਬਣੀਆਂ ਹੋਈਆਂ, ਸੋਹਣੀਆਂ ਟੀਮਾਂ ਤੇ ਚੱਕਰ ਆਇਆ ਯਾਰ ਕਈ ਗੱਲਾਂ ਹੁੰਦੀਆਂ। ਲੋਕ ਹਮੇਸ਼ਾ ਕਹਿ ਦਿੰਦੇ ਆ ਵੀ ਸਾਡੇ ਵੱਡੀਆਂ ਟੀਮਾਂ ਆਉਣ, ਸਾਡੇ ਵੱਡੀਆਂ ਟੀਮਾਂ ਆਉਣ, ਹਨਾ, ਪਰ ਜੋ ਅਸਲੀਅਤ ਆ, ਜੋ ਦਰਸ਼ਕਾਂ ਨੂੰ ਮੈਚ ਵਧੀਆ ਲੱਗਦੇ ਆ, ਕਿਹੜੇ ਲੱਗਦੇ ਆ, ਜਦੋਂ ਜਿਹੜੀ ਬਰਾਬਰ ਦੀਆਂ ਟੀਮਾਂ ਹੁੰਦੀਆਂ। ਹੁਣ ਜਿਵੇਂ ਕਿਸੇ ਟੂਰਨਾਮੈਂਟ ਦੇ ਉੱਤੇ ਕੋਈ ਕਹਿੰਦਾ ਵੀ ਬਾਹੂ ਅਕਬਰ ਦੀ ਬੁਲਾ ਦਿਓ ਜਾਂ ਖੀਰਾਲੀ ਬੁਲਾ ਲਓ, ਕਲਸੀਆਂ ਸ਼ੱਕਰਪੁਰ ਇੱਦਾਂ ਇੱਦਾਂ, ਜਾਂ ਤਾਂ ਇਹ ਸਾਰੀਆਂ ਘੱਟੋ ਘੱਟ ਟੀਮਾਂ 8-10 ਜਾਂ 12 ਟੀਮਾਂ ਬਰਾਬਰ ਦੀਆਂ ਹੋਣੀਆਂ ਚਾਹੀਦੀਆਂ, ਹਨਾ। ਜਦੋਂ ਇੱਕ ਦੋ ਟੀਮਾਂ ਹੀ ਰਹਿ ਜਾਂਦੀਆਂ ਵੱਡੀਆਂ, ਬਾਕੀ ਹਲਕੇ ਹਲਕੇ ਟਾਈਪ ਦੀਆਂ ਰਹਿ ਜਾਂਦੀਆਂ ਟੀਮਾਂ, ਹਨਾ, ਉੱਥੇ ਮੈਚ ਖਰਾਬ ਹੋ ਜਾਂਦੇ ਆ। ਕਾਰਨ ਕੀ? ਕਾਰਨ ਇੱਕ ਸਾਈਡ ਤਾਂ ਸਮਝ ਲਓ ਵੀ ਬਾਹੂ ਅਕਬਰਪੁਰ ਦੀ ਹੈ, ਹਨਾ, ਟੀਮ, ਅਤੇ ਦੂਜੇ ਪਾਸੇ ਰਹਿ ਜਾਂਦੀ ਆ ਹਲਕੀ ਟੀਮ। ਅਤੇ ਮੈਂ ਮਾੜਾ ਨਹੀਂ ਕਹਿੰਦਾ ਹੁੰਦਾ ਕਿਸੇ ਪਲੇਅਰ ਨੂੰ, ਕਿਉਂਕਿ ਜਿਹੜਾ ਬੰਦਾ ਬਾਈ ਤਗੜਾ ਕੱਪੜੇ ਲਾ ਕੇ ਗਰਾਊਂਡ ਦੇ ਵਿੱਚ ਵੜ ਗਿਆ ਉਹ ਤਗੜਾ ਹੀ ਹੁੰਦਾ, ਹਨਾ। ਅਤੇ ਹੁਣ ਚੱਕਰ ਇਹ ਆ ਵੀ ਜਦੋਂ ਵੱਡੀ ਟੀਮ, ਇੱਕ ਪਾਸੇ ਵੱਡੀ ਟੀਮ ਅਤੇ ਇੱਕ ਪਾਸੇ ਹਲਕੀ ਟੀਮ, ਜਾਂ ਲਾ ਲਓ ਤੁਸੀਂ ਕਲਸੀਆਂ ਦੀ ਲਾ ਲਓ ਇੱਕ ਪਾਸੇ ਟਾਈਮ, ਜਾਂ ਸ਼ੱਕਰਪੁਰ ਦੀ ਟੀਮ ਲਾ ਲਓ, ਜਾਂ ਹੋਰ ਜਿਹੜੀਆਂ ਵੱਡੀਆਂ ਟੀਮਾਂ ਕਿਸੇ ਮੇਲੇ 'ਤੇ ਜਾਂਦੀਆਂ, ਉਹ ਵਨ ਸਾਈਡ ਹੋ ਜਾਂਦੇ ਆ ਮੈਚ। ਪਰ ਅਸਲੀ ਮੈਚਾਂ ਦਾ ਸਵਾਦ ਉੱਥੇ ਆਉਂਦਾ ਜਦੋਂ ਬਰਾਬਰ ਦੀਆਂ ਟੀਮਾਂ ਹੋਣ, 8 ਟੀਮਾਂ ਬਣ ਜਾਣ, ਚਾਹੇ ਬਣ ਜਾਣ 16 ਟੀਮਾਂ, ਇੱਕੋ ਬਰਾਬਰ ਦੀਆਂ ਹੋਣੀਆਂ ਚਾਹੀਦੀਆਂ। ਵੀ ਭਰਾਵੋ ਤੁਸੀਂ ਵੱਡੀਆਂ ਟੀਮਾਂ ਦੇ ਚੱਕਰ 'ਚ ਨਾ ਰਹਿ ਜਾ ਕਰੋ ਵੀ ਯਾਰ ਉਹ ਵੱਡੀ ਟੀਮ, ਉਹ ਆਵੇ ਟੀਮ। ਚਲੋ ਵੱਡੇ ਸਾਰੇ ਹੀ ਆ ਜਿਹੜੇ ਭਰਾਵੋ ਖੇਡਦੇ ਆ, ਕੱਪੜੇ ਲਾ ਕੇ ਗਰਾਊਂਡ 'ਚ ਵੜ ਗਏ, ਸਾਰੇ ਵੱਡੀਆਂ ਟੀਮਾਂ ਹੀ ਆ ਇਹ, ਪਰ ਇੱਕੋ ਬਰਾਬਰ ਦੀਆਂ ਟੀਮਾਂ ਹੋਣੀਆਂ ਚਾਹੀਦੀਆਂ ਸਾਰੀਆਂ। ਮੈਂ ਕਈ ਵੀ ਇੱਦਾਂ ਦੇ ਮੇਲੇ ਕਰਾਏ ਆ ਜਿੱਥੇ ਹਲਕੀਆਂ ਟੀਮਾਂ ਬਰਾਬਰ ਦੀਆਂ ਹੁੰਦੀਆਂ ਅਤੇ ਬਾਈ ਚੀਕ ਵੱਜਦੀ ਆ ਕੁਛ, ਕਹਿਣ ਨੂੰ ਤਾਂ ਕਲੱਬ ਕਹੀ ਦਿੰਦੀ ਆ ਵੀ ਯਾਰ ਸਾਡੇ ਮੇਲਾ ਬਹੁਤ ਤਗੜਾ ਹੋਇਆ, ਪਰ ਮੈਂ ਮੇਲਾ ਉਹ ਤਗੜਾ ਮੰਨਦਾ ਜਦੋਂ ਲੋਕ ਆਪ ਮਹਾਰੇ ਚੀਕ ਮਾਰਦੇ ਆ, ਲਲਕਾਰੇ, ਚੀਕਾਂ, ਦੁਪੱਟੇ ਘੁੰਮਦੇ ਆ, ਪੱਗਾਂ ਦੁਪੱਟੇ ਉੱਪਰ, ਪੁੱਛੋ ਹੀ ਨਾ ਕੀ ਕੁਛ ਹੁੰਦਾ, ਅਤੇ ਵੀ ਵਧੀਆ ਲੱਗਦਾ ਉਹ ਟੀਮਾਂ ਜਦੋਂ ਬਰਾਬਰ ਦੇ ਮੈਚ ਹੋਣ, ਹਨਾ। ਆਪਾਂ ਪਹਿਲੀ ਗੱਲ ਤਾਂ ਇਹ ਮੈਂ ਕਲੱਬ ਨੂੰ ਕਹਿਣਾ ਹੁੰਦਾ ਵੀ ਬਾਈ ਤੁਸੀਂ ਜੇ ਟੂਰਨਾਮੈਂਟ ਕਰਾਉਣਾ, ਹਨਾ, ਵਜਨੀ ਟੂਰਨਾਮੈਂਟ ਜ਼ਰੂਰ ਨਾਲ ਰੱਖਿਆ ਕਰੋ, ਵਜਨੀ ਜਵਾਕਾਂ ਦੇ ਮੈਚ ਰੱਖਿਆ ਕਰੋ, ਦੋ ਤਿੰਨ ਦਾ ਟੂਰਨਾਮੈਂਟ ਰੱਖ ਲਿਆ ਕਰੋ। ਪਰ ਜਵਾਕਾਂ ਨੂੰ ਇਹ ਨਹੀਂ ਹੈਗਾ ਵੀ ਦੋ ਤਿੰਨ ਦਿਨ ਖਿੱਚੀ ਫਿਰੋ, ਹਨਾ, ਇੱਕ ਦਿਨ ਇੱਕ ਬੱਚਿਆਂ ਦਾ ਵਜਨੀ ਕਬੱਡੀ ਜ਼ਰੂਰ ਰੱਖੋ, ਕਿਉਂਕਿ ਵਜਨੀ ਤੋਂ ਸ਼ੁਰੂ ਹੁੰਦੇ ਆ ਪਲੇਅਰ। ਇਹ ਤਾਂ ਕਦੇ ਹੀ ਹੁੰਦਾ 100 ਦੇ ਵਿੱਚੋਂ ਸਿਰਫ 5-7 ਪਲੇਅਰ ਹੀ ਇੱਦਾਂ ਦੇ ਹੁੰਦੇ ਆ ਵੀ ਜਿਹੜੇ ਸਿੱਧੇ ਆ ਕੇ ਓਪਨ ਦੇ ਵਿੱਚ ਤਗੜੇ ਹੁੰਦੇ ਆ, ਪਰ ਜੇ ਉਹਨਾਂ ਨੇ ਵਜਨੀ ਖੇਡੀ ਹੁੰਦੀ ਆ ਫਿਰ ਹੀ ਉਹ ਓਪਨ ਦੇ ਵਿੱਚ ਆਉਂਦੇ ਆ। ਪਰ ਜਦੋਂ ਆਪਾਂ ਵਜਨੀ ਰੱਖਣੋਂ ਹਟ ਗਏ ਯਾਰ, ਤਾਂ ਫਿਰ ਤਾਂ ਬਾਈ ਕਬੱਡੀ ਦੀ ਸਮਝ ਲਓ ਵੀ ਆਪਾਂ ਬਿਹਤਰੀ ਨਹੀਂ ਚਾਹੁੰਦੇ, ਆਪਾਂ ਉਹਨੂੰ ਘਟਾਓ ਕੰਨੀ ਲੈ ਕੇ ਜਾਂਦੇ ਹਾਂ, ਕਿਉਂਕਿ ਕੋਈ ਵੀ ਪਲੇਅਰ ਆ ਉਹਦੀ ਜੇ ਵੱਡੇ ਲੈਵਲ ਦਾ ਦੇਖੀਏ ਨਾ ਵੀ ਲਾਈਫ ਟਾਈਮ ਕਬੱਡੀ ਪਲੇਅਰ ਦੀ ਇੱਕ ਜਿਹੜੀ ਖੇਡਣ ਵਾਲੀ ਜਰਨੀ ਹੁੰਦੀ ਆ ਉਹ ਹੁੰਦੀ ਆ 10-12 ਸਾਲ 15 ਸਾਲ ਵੱਧ ਤੋਂ ਵੱਧ, ਉਸ ਤੋਂ ਬਾਅਦ ਚਾਹੇ ਲੱਖ ਬੰਦਾ ਕੋਈ ਕਹਿੰਦਾ ਵੀ ਬੰਦਾ ਤਗੜਾ ਖੇਡੂ, ਪਰ ਮੇਰੇ ਜਿੱਥੇ ਤੱਕ ਮੈਂ 10 ਸਾਲਾਂ 'ਚ ਦੇਖਿਆ ਵੀ ਵੱਧ ਤੋਂ ਵੱਧ ਬੰਦਾ ਜਿਹੜੇ ਤਗੜੇ ਵੱਡੇ ਮੰਨ ਲਾ 15 ਸਾਲ ਤੋਂ ਵੱਧ ਤਾਂ ਕੋਈ ਹੀ ਹੋਊਗਾ, ਗਿਣਵੇਂ ਹੋਣੇ ਉਂਗਲਾਂ 'ਤੇ ਜਿਹੜੇ ਖੇਡਦੇ ਆ। ਜਿਵੇਂ ਅੱਜ ਦੇ ਟਾਈਮ ਟੌਪ 'ਤੇ ਮੈਂ ਮੰਨਦਾ ਹੁੰਦਾ ਖੁਸ਼ੀ, ਮੰਗੀ, ਪਾਲਾ, ਨੰਗਲਾਂ ਵਾਲਾ, ਇਹ 4 ਪਲੇਅਰ ਦੇਖਿਆ। ਚਲੋ ਹੋ ਸਕਦਾ ਵੀ ਮੈਂ ਕਿਸੇ ਦਾ ਨਾਮ ਮੇਰੇ ਦਿਮਾਗ 'ਚੋਂ ਸਕਿੱਪ ਹੋ ਗਿਆ ਹੋਵੇ, ਹੈ ਨਾ, ਅਤੇ ਪਰ ਇਹ 4 ਪਲੇਅਰ ਦੇਖਦਾ ਵੀ ਜਿਹੜੇ 10-12 ਸਾਲਾਂ ਤੋਂ ਬਾਈ ਪੂਰੇ ਤਗੜੇ ਖੇਡਦੇ ਹੁੰਦੇ ਆ ਨਾ, ਅਤੇ ਬਹੁਤ ਚੀਜ਼ਾਂ ਤਾਂ ਇਸ ਕਰਕੇ ਕਹਿੰਦਾ ਵੀ ਭਰਾਵੋ ਵਜਨੀ ਕਬੱਡੀ ਜ਼ਰੂਰ ਕਰਾਇਆ ਕਰੋ ਨਾਲ, ਇਹ ਨਾ ਹੋ ਜਾਇਆ ਕਰੋ ਵੀ 16 ਟੀਮਾਂ ਜਾਂ 8 ਟੀਮਾਂ। ਮੈਂ ਜਿੱਥੇ ਹੁੰਦਾ ਤਕਰੀਬਨ ਮੇਰਾ ਇਹੀ ਕੋਸ਼ਿਸ਼ ਹੁੰਦੀ ਆ ਵੀ ਨਾਲ ਪਿਓਰ ਪਿੰਡ ਵਾਲ ਵੀ ਰੱਖੀ ਜਾਵੇ ਵੀ ਜਿਹਦੇ ਨਾਲ ਜਿਹੜੇ ਲੋਕਲ ਟੀਮਾਂ ਰਹਿ ਜਾਂਦੀਆਂ ਵਿਚਾਰੀਆਂ, ਹਨਾ, ਨਹੀਂ ਆਪਾਂ ਜਿੱਥੇ 16 ਟੀਮਾਂ ਆਉਂਦੀਆਂ ਆਪਾਂ ਤਗੜੀਆਂ ਨੂੰ ਇਨਵਾਈਟ ਕਰ ਦਿੰਦੇ ਹਾਂ, ਲੋਕਲ ਟੀਮਾਂ ਰਹਿ ਜਾਂਦੀਆਂ, ਅਤੇ ਨਾ ਹੀ ਉਹਨਾਂ ਦਾ ਵਿਚਾਰਿਆਂ ਦਾ। ਹੁਣ ਕਈ ਇੱਦਾਂ ਦੇ ਪਲੇਅਰ ਜਿਹੜੇ ਮੈਂ ਚੱਕੇ ਆ, ਹਨਾ, ਅਤੇ ਉਹ ਹਲਕੀਆਂ ਟੀਮਾਂ 'ਚ ਖੇਡਦੇ ਹੁੰਦੇ ਸੀ ਉਹ, ਅਤੇ ਜਿਹਦੇ ਕਰਕੇ ਚਲੋ ਆਪਣੀ ਨਿਗਾਹ ਏ ਅਤੇ ਆਪਾਂ ਚੱਕੇ ਅਤੇ ਅੱਜ ਬਾਬੇ ਦੀ ਕਿਰਪਾ ਨਾਲ ਉਹਨਾਂ ਦਾ ਦੁਨੀਆਂ 'ਤੇ ਨਾਮ ਹੈਗਾ, ਹਨਾ, ਉਹ ਸਭ ਨੂੰ ਪਤਾ ਵੀ ਕਿਹੜੇ ਕਿਹੜੇ ਪਲੇਅਰ ਆਪਾਂ ਚੱਕੇ ਆ, ਕਿੱਦਾਂ ਕੀ ਗੱਲਬਾਤ ਆ। ਅਤੇ ਪਰ ਮੇਰੀ ਬੇਨਤੀ ਇਹੀ ਆ ਵੀ ਤੁਸੀਂ ਯਾਰ ਨਾਲ ਵਜਨੀ ਕਬੱਡੀ ਜ਼ਰੂਰ ਕਰਾਇਆ ਕਰੋ, ਵਜਨੀ ਨਾਲ ਉਹ ਜਵਾਕਾਂ ਦਾ ਹੌਸਲਾ ਪੈਂਦਾ ਡੇ ਬਾ ਡੇ, ਉਹ ਵਜਨੀ ਪਹਿਲਾਂ 32 ਕਿਲੋ, 45, 52, 60, 65, 65, 80, 85 ਤਾਂ ਉਦੋਂ ਬਾਅਦ 'ਚ 85 ਵਾਲੇ ਵੀ ਚਲੋ ਓਪਨ ਖੇਡਣ ਲੱਗ ਜਾਂਦੇ ਆ,
ਪਰ ਜ਼ਰੂਰ ਯਾਰ ਰੱਖਿਆ ਕਰੋ ਬਾਈ ਵੀ ਬਜਨੀ ਕਬੱਡੀ ਜ਼ਰੂਰ ਜ਼ਰੂਰਤ ਆ ਬਜਨੀ ਕਬੱਡੀ ਦੀ ਕਿਉਂਕਿ ਹੁਣ ਤਕਰੀਬਨ ਬਜਨੀ ਕਬੱਡੀ ਬਹੁਤ ਘੱਟ ਗਈ ਵੀਰੇ ਬਹੁਤ ਘੱਟ ਗਈ ਵੀਰੇ ਅਤੇ ਮੇਰੀ ਬੇਨਤੀ ਆ ਬਜਨੀ ਕਬੱਡੀ ਨੂੰ ਜ਼ਰੂਰ ਤਰਜੀਹ ਦਿਆ ਕਰੋ ਅਤੇ ਬਾਕੀ ਹੁਣ ਚਲੋ ਲੀਗਾਂ ਵੀ ਬਹੁਤ ਕਰਵਾਈਆਂ ਐਤਕੀ ਨਵੇਂ ਪਲੇਅਰ ਵੀ ਮਿਲੇ ਆ ਪਰ ਉਹ ਨਵੇਂ ਪਲੇਅਰ ਬਜਨੀ ਖੇਡ ਕੇ ਹੀ ਆਪਣੇ ਅੱਗੇ ਆਏ ਹੈ ਨਾ ਓਪਨ ਦੇ ਵਿੱਚ ਤਾਂ ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਭਰਾਵੋ ਬਜਨੀ ਕਬੱਡੀ ਜ਼ਰੂਰ ਰੱਖਿਆ ਕਰੋ ਯਾਰ ਪ੍ਰਬੰਧਕ ਕਮੇਟੀ ਵਾਲੇ ਆਏ ਕਹਿੰਦੇ ਅਮਰੀਕ ਬੱਸੀਆਂ ਵਾਲੇ ਅਮਰ ਦਾ ਫੋਕ ਵਜਾ ਕੇ ਧੰਨਵਾਦ ਕਰਦੇ ਅਮਰ ਆਇਆ ਤੇ ਫੇਰ ਸਿਰਾ ਲੱਗਾ ਬੱਸੀਆਂ ਵਾਲਾ ਅੰਮ੍ਰਿਤ ਆਏ ਲੈ ਅੰਮ੍ਰਿਤ ਕਲੱਬ ਵਾਲੇ ਮੁੰਡੇ ਕਹਿੰਦੇ ਜਦੋਂ ਧੰਨਵਾਦ ਹੈ ਬੱਸੀਆਂ ਵਾਲੇ ਅੰਮ੍ਰਿਤ ਦਾ ਤੇਰੇ ਲਈ ਸਾਡੀਆਂ ਸਦਾ ਦੁਆਵਾਂ ਨੇ ਪਰਮਾਤਮਾ ਚੜ੍ਹਦੀ ਕਲ ਰੱਖੇ ਆਹ ਬਜਰੀ ਕਬੱਡੀ ਦਾ ਮੈਚ ਹੈ ਗੁਰਮੀਤ ਕਿੱਥੇ ਆਪਣਾ ਅਮਰੀਕ ਹਾਂਜੀ ਤੇ ਆਪਣਾ ਭਰਾ ਵਾ ਚਮਕੌਰ ਖੋਸਾ ਕੋਟਲਾ ਨਾਲ ਤੇ ਹਮੇਸ਼ਾ ਅਮਰੀਕ ਦੇ ਨਾਲ ਹੀ ਹੁੰਦਾ ਤੇ ਅਮਰੀਕ ਦੀ ਜ਼ਿੰਦਗੀ ਦੇ ਬਾਰੇ ਜੇ ਪੁੱਛੀਏ ਤਾਂ ਇਹ ਤੋਂ ਬਿਹਤਰ ਕੋਈ ਨਹੀਂ ਜਾਣਦਾ ਕਿਉਂਕਿ ਫੈਮਿਲੀ ਮੈਂਬਰ ਹੀ ਇੱਕ ਤਰ੍ਹਾਂ ਦਾ ਹੈ ਨਾ ਗੌਰੇ ਤੇ ਫੋਨ ਦੇਖੋ ਪਹਿਲਾਂ ਤੁਸੀਂ ਆਪਦਾ ਕੌਣ ਆ ਕਈ ਵਾਰੀ ਜ਼ਰੂਰੀ ਵੀ ਹੁੰਦਾ ਤੇ ਗੱਲ ਇਹ ਆ ਵੀ ਇੱਕ ਲਾਈਟ ਲਾਈਏ ਥੋੜ੍ਹੀ ਹਲਕੀ ਹੈ ਨਾ ਸਹੀ ਆ ਤੇ ਜ਼ਿਆਦਾਤਰ ਮੇਲਿਆਂ ਦੇ ਉੱਤੇ ਜ਼ਿਆਦਾਤਰ ਕਿ 90-98% ਇਹੀ ਹੁੰਦਾ ਚਮਕੌਰ ਆਪਣਾ ਇਹਦੇ ਸਟਾਰਟਿੰਗ ਕਿੰਨੇ ਸਾਲ ਹੋ ਗਏ ਚਮਕੌਰ ਤੈਨੂੰ ਸੱਤ ਸਾਲ ਹੋ ਗਏ ਬਾਈ ਓਕੇ ਤੇ ਕਿਵੇਂ ਇਹਦੀ ਲਾਈਫ ਦੇ ਵਿੱਚ ਤੈਨੂੰ ਤਾਂ ਚੜਾ ਦੇਖੇ ਵਧੀਆ ਬਾਈ ਬਹੁਤ ਵਧੀਆ ਤੇ ਕੋਈ ਚੰਗਾ ਮਾੜਾ ਟਾਈਮ ਬਹੁਤ ਆਇਆ ਮਾੜੇ ਟਾਈਮ ਤਾਂ ਬਾਈ ਬਹੁਤ ਆਇਆ ਪਰ ਚੱਲ ਗਿਆ ਜਿਗਰਾ ਚਾਹੀਦਾ ਬਾਈ ਬਹੁਤ ਇੰਨੀਆਂ ਪ੍ਰੋਬਲਮਾਂ ਦੇ ਵਿੱਚੋਂ ਬੰਦਾ ਹਨਾ ਏਡੇ ਪਹਾੜ ਟੁੱਟੇ ਦੁੱਖ ਦੇ ਤੇ ਜਿੰਨੇ ਵੀ ਇਹਦੇ ਵੱਡੇ ਡਿੱਗੇ ਪਹਾੜ ਟੁੱਟੇ ਆ ਹਨਾ ਮੈਨੂੰ ਨਹੀਂ ਲੱਗਦਾ ਵੀ ਕੋਈ ਇਨਸਾਨ ਇੰਨਾ ਚੱਲ ਲੂਗਾ ਹਨਾ ਚੱਲ ਪਰ ਆਪਾਂ ਹੌਸਲਾ ਬੰਦੇ ਦਾ ਹਨਾ ਬਾਲਾ ਕੜਾ ਬੰਦੇ ਦਾ ਯਾਰ ਹੌਸਲਾ ਵੀ ਬਾਕੀ ਕਮੈਂਟਰੀ ਕਰਨੀ ਤਾਂ ਬਾਈ ਔਖੀ ਵੀ ਬਹੁਤ ਜ਼ਿਆਦਾ ਆ ਨਾ ਹੁਣ ਜਿਵੇਂ ਆਲੇ ਦੁਆਲੇ 10 ਬੰਦੇ ਖੜੇ ਆ ਉਹਦੇ ਹਾਂ ਵੀ ਸਾਡਾ ਨਾ ਬੋਲ ਪਰ ਤੂੰ ਵੀ ਭਰਾਵਾ ਧੰਨ ਆ ਜਿਹੜਾ ਭੈਣ ਆ ਵੀ ਸਾਰੀ ਰਾਤ ਇਹ ਚੱਲ ਬਹਿ ਕੇ ਗੱਡੀ ਦੇ ਵਿੱਚ ਇੱਥੇ ਰੈਸਟ ਕਰਦਾ ਇਹ ਤੇ ਨਹੀਂ ਤਾਂ ਵਿਚਾਰਾ ਇਹ ਵੀ ਰਾਤ ਨੂੰ 2-3-4 ਇੰਨੇ ਕੁ ਵਜੇ ਪਹੁੰਚਦੇ ਆ 3 ਵਜੇ ਜਾਂਦੇ ਆਰਾਮ ਨਾਲ 3 ਵਜ ਜਾਂਦੇ ਆ ਓਕੇ ਇਹ ਸੁੱਤਾ ਜਾਂਦਾ ਹੁੰਦਾ ਕਿ ਕਿਤੇ ਕਿਉਂਕਿ ਮੈਨੂੰ ਮੈਂ ਰਾਤ ਨੂੰ ਜਦੋਂ ਪੈਣਾ ਹੁੰਦਾ ਚਮਕੌਰ ਮੈਂ ਫੋਨ ਬੰਦ ਕਰਕੇ ਪੈਣਾ ਤੇ ਨਹੀਂ ਲੋਕ ਇੰਨਾ ਕੁ ਫੋਨ ਕਰਦੇ ਆ ਚਲੋ ਆਪਾਂ ਕਹਿੰਦੇ ਵੀ ਇਹ ਟਾਈਮ ਹਰੇਕ ਬੰਦੇ ਤੇ ਆਵੇ ਹਨਾ ਵੀ ਉਹਦਾ ਫੋਨ ਵੱਜੇ ਕੋਈ ਟਾਈਮ ਹੁੰਦਾ ਸੀ ਲੈ ਪਹਿਲੇ ਸਾਲ ਲੋਕਡਾਊਨ ਦੀ ਗੱਲ ਕਰਦੇ ਆ ਆਪਾਂ ਲੋਕਡਾਊਨ ਦੇ ਵਿੱਚ ਚਮਕੌਰੇ ਵੱਧ ਤੋਂ ਵੱਧ ਮੈਨੂੰ ਕਿਹਦਾ ਫੋਨ ਆਉਂਦਾ ਸੀ ਤੇਰੀ ਭਾਬੀ ਦਾ ਮੰਮੀ ਦਾ ਜਾਂ ਇੱਕ ਅੱਧੇ ਮੁੰਡੇ ਯਾਰ ਮਿੱਤਰ ਦਾ ਬਸ 3 ਕੁ ਫੋਨ ਆਉਂਦੇ ਰਹੇ ਆ ਉਹ ਜਿਹੜੇ 6-7 ਮਹੀਨੇ ਕੱਢੇ ਆਪਾਂ ਲੋਕਡਾਊਨ ਦੇ ਵਿੱਚ ਤੇ ਅਸਲੀ ਲਾਈਫ ਤਾਂ ਆਪਣੀ ਕਬੱਡੀ ਦੇ ਨਾਲ ਹੀ ਆ ਜਦੋਂ ਗਰਾਊਂਡ 'ਚ ਵੜਦੇ ਆ ਇੱਥੇ ਲੰਘਦੇ ਕਰਦੇ ਆ ਹਾਕਾ ਮਾਰਦੇ ਆ ਲੋਕ ਵੀ ਹਾਂ ਅੰਮ੍ਰਿਤ ਕਿਵੇਂ ਆਪਾਂ ਤਾਂ ਜਾਣਦੇ ਨਹੀਂ ਹੁੰਦੇ ਕਈ ਵਾਰੀ ਕਈਆਂ ਨਹੀਂ ਜਾਣਦੇ ਪਰ ਅਗਲੇ ਜਾਣਦੇ ਹੁੰਦੇ ਆ ਹਨਾ ਪਰ ਅਸਲੀ ਲਾਈਫ ਕਬੱਡੀ ਦੀ ਇਹ ਆ ਬਾਕੀ ਯਾਰ ਆਪਾਂ ਤਾਂ ਇਹੀ ਗੱਲ ਕਹਿੰਦੇ ਹੁੰਦੇ ਹਾਂ ਵੀ ਹੁਣ ਜਿਵੇਂ ਆ ਟੀਮਾਂ ਯਾਰ ਸੀਮਤੀਆਂ ਹੋਣ ਨਾ ਬਹੁਤ ਵਧੀਆ ਗੱਲ ਆ ਤੇ ਹੁਣ ਜਿਵੇਂ ਹੁਣ ਜਿੱਥੇ 60-70-80 ਟੀਮਾਂ ਯਾਰ ਕੀ ਕਿਹੜੀ ਕੋਈ ਹੁਣ 2:30 ਵਜੇ ਆਣੀਆਂ ਮੈਚ ਤੇ 2:30 ਵਜ ਕੇ ਫਿਰ ਘੰਟਾ ਰੋਟੀ ਫਿਰ 2 ਘੰਟਿਆਂ ਦਾ ਆਰਾਮ ਸੁਬਾਹ ਦੇ 4 ਵਜੇ ਨਾਲ ਹੀ ਗੱਲ ਆ ਬਈ ਹੋਈ ਬਾਬਾ ਬੋਲ ਪੈਂਦਾ ਬਈ ਜਾਂਦੇ ਉਹਨੂੰ ਸੌਂਦਾ ਫਿਰ ਤੜਕੇ ਨੂੰ ਜਵਾਕ 7 ਵਜੇ ਫਿਰ ਜਵਾਕ ਸਕੂਲ ਲਈ ਜਾਂਦੇ ਫਿਰ ਠਾ ਦਿੰਦੇ ਆ ਨੀਂਦ ਪੂਰੀ ਨਹੀਂ ਹੁੰਦੀ ਔਖੀ ਆ ਲਾਈਫ ਭਰਾਵਾ ਕਬੱਡੀ ਵਾਲਿਆਂ ਦੀ ਹੈ ਤਾਂ ਬਹੁਤ ਜ਼ਿਆਦਾ ਔਖਾ ਵੀ ਆ ਲੋਕ ਕਹਿ ਦਿੰਦੇ ਆ ਨਾ ਵੀ ਅਮਰੀਕ ਨੂੰ ਵੀ ਅਮਰੀਕਾ ਜਿੱਥੇ ਇੱਥੇ ਆ ਉਹ ਟਾਈਮ ਆ ਅੱਗੇ ਵੀ ਗੱਲ ਕੀਤੀ ਸੀ ਵੀ ਅੱਜ ਵੀ ਯਾਦ ਆ ਮਰੂਤੀ ਗੱਡੀ 'ਚ ਆਉਂਦਾ ਹੁੰਦਾ ਸੀਗਾ ਅੱਜ ਚਲੋ ਬਾਬੇ ਦੀ ਕਿਰਪਾ ਹਨਾ ਦੁੱਖ ਵੀ ਬਹੁਤ ਚੱਲਿਆ ਬੰਦੇ ਨੇ ਚਲੋ ਅੱਜ ਕਿਰਪਾ ਵੀ ਆ ਬਾਬੇ ਦੇ ਵੀ ਬੰਦੇ ਨੂੰ ਕਿਸੇ ਚੀਜ਼ ਦੀ ਤੋੜ ਨਹੀਂ ਹੈਗੀ ਹਨਾ ਤੇ ਬਾਕੀ ਯਾਰ ਧੰਨ ਆ ਅਮਰੀਕ ਤੇ ਤੂੰ ਵੀ ਧੰਨ ਹੀ ਆ ਭਰਾਵਾ ਜਿਹੜਾ ਨਾਲ ਤੁਰਿਆ ਫਿਰਦਾ ਨਾ ਨਹੀਂ ਲੰਬਾ ਟਾਈਮ ਬੰਦੇ ਦੇ ਵਰਤਣਾ ਬਹੁਤ ਔਖਾ ਹੋਰ ਕੋਈ ਗੱਲ ਕਬੱਡੀ ਦੇ ਵਿੱਚ ਕੋਈ ਤੈਨੂੰ ਕੀ ਭੈੜਾ ਕੀ ਲੱਗਦਾ ਔਖਾ ਮਾੜਾ ਬਸ ਆਪਾਂ ਨੂੰ ਤਾਂ ਬਈ ਆਹੀ ਵਧੀਆ ਵੀ ਟਾਈਮ ਨਾਲ ਨਿਬੜ ਜਾ ਕਰੇ ਬਸ ਇਹੀ ਥੋੜਾ ਜਿਹਾ ਲੇਟ ਹੋ ਜਾਂਦੀਆਂ ਜਦੋਂ
ਤੁਹਾਡਾ ਪਿੰਡ ਵਾਰ ਦੇ ਮੈਚ ਲੇਟ ਹੋ ਜਾਂਦੇ ਆ, ਜ਼ਿਆਦਾ ਟੀਮਾਂ ਕਰ ਲੈਂਦੇ ਉਹਦੇ ਕਰਕੇ ਚੱਕਰ ਪੈਂਦਾ। ਬਾਕੀ ਤਾਂ ਸਹੀ ਆ ਬਾਈ, ਜਿਹੜਾ ਜਿਵੇਂ ਮੇਜਰ ਦੇ ਆ ਟਾਈਮ ਨਾਲ ਨਿਬੜ ਜਾਂਦੇ ਬਾਈ, ਟਾਈਮ ਨਾਲ ਘਰੇ 9 ਵਜੇ ਨੂੰ ਘਰੇ ਚੱਲ ਜਾਈਦਾ ਬਾਈ। ਅੱਛਾ, ਪਹੁੰਚ ਜਾਂਦਾ 9 ਵਜੇ ਨੂੰ ਘਰੇ ਬਾਈ, ਘਰੇ ਆਰਾਮ ਨਾਲ। ਪਰ ਕਈ ਚੀਜ਼ਾਂ ਪਤਾ ਕੀ ਚੱਕਰ ਆ, ਲੋਕ ਜਿਹੜੇ ਆਮ ਲੋਕ ਆ ਨਾ, ਜਿਵੇਂ ਆਪਾਂ ਕਹਿ ਦਈਏ ਕੱਪ ਕਰਾਉਣੇ ਚਾਹੀਦੇ ਆ ਤੇ ਪਲੇਅਰਾਂ ਨੂੰ ਖੇਡਣਾ ਵੀ ਚਾਹੀਦਾ ਬਾਈ। ਕਾਰਨ ਕੀ, ਮੈਨੂੰ ਨਾ ਕਈ ਕਹਿਣਗੇ ਪਲੇਅਰ ਨਹੀਂ ਯਾਰ ਬਾਈ ਅਸੀਂ ਪਿੰਡ ਵਾਰ ਵਧੀਆ ਜਿੱਤਦੇ ਆ, ਇਹ ਕਰਦੇ ਆ, ਇਹ ਕਰਦੇ ਆ। ਉਹ ਮੈਂ ਕਿਹਾ ਭਲਿਓ ਲੋਕੋ, ਤੁਹਾਨੂੰ ਇਹ ਨਹੀਂ ਪਤਾ ਵੀ ਜਿੰਨਾ ਟਾਈਮ ਬੰਦਾ ਕੱਪ ਨਾ ਖੇਡੇ ਉਹ ਬੰਦੇ ਦਾ ਰੇਟ ਨਹੀਂ ਬਣਦਾ, ਜਿੰਨਾ ਟਾਈਮ ਬੰਦਾ ਕੱਪ ਨਾ ਖੇਡੂਗਾ ਉਹਦੀਆਂ ਬਾਹਰਲੀਆਂ ਗੱਲਾਂ ਨਹੀਂ ਹੋਣੀਆਂ ਹੈ ਨਾ। ਜੇ ਕਿਉਂਕਿ ਇੱਕ ਕਲੱਬ ਦੇ ਨਾਲ ਘੱਟੋ ਘੱਟ 10-15 ਪ੍ਰਮੋਟਰ ਜੁੜੇ ਹੁੰਦੇ ਆ, ਕੋਈ ਕੈਨੇਡਾ ਤੋਂ, ਕੋਈ ਅਮੈਰੀਕਾ ਤੋਂ, ਕੋਈ ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਕੋਈ ਹੈ ਨਾ ਕਿਤੋਂ ਅਲੱਗ ਅਲੱਗ ਕੰਟਰੀਆਂ ਤੋਂ ਹੁੰਦੇ ਆ। ਉਹੀ ਪਲੇਅਰ ਹੁਣ ਪਲੇਅਰ ਨੂੰ ਦੇਖ ਕੇ ਨਾਲੇ ਤਾਂ ਉਹਦਾ ਰੇਟ ਬਣਦਾ ਵੀ ਆ ਜਾ ਤੈਨੂੰ 8 ਲੱਖ ਦੇ ਦਾਂਗੇ, 10 ਲੱਖ ਦੇ ਦਾਂਗੇ, 15 ਦੇ ਦਾਂਗੇ, 20 ਦੇ ਦਾਂਗੇ, 25-30, 50 ਲੱਖ, 60 ਲੱਖ ਤੱਕ ਦੇ ਦਾਂਗੇ, ਇੱਦਾਂ ਦੇ ਦਾਂਗੇ ਹੈ ਨਾ। ਪਰ ਕਈ ਹੁਣ ਕਈ ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂ ਹੈਗਾ ਵੀ ਬੀਅਰ ਪਿੰਡ ਵਾਰ ਦੀ ਮੈਚ ਹੋਣੇ ਚਾਹੀਦੇ ਆ, 3 ਵਾਰੋਂ ਵਾਲੇ, ਉਹਦੇ ਸਵਾਦ ਵੱਧ ਆਉਂਦਾ। ਹਾਂ, ਆਪਾਂ ਤਾਂ ਇਹ ਗੱਲ ਕਹਿੰਦੇ ਆ, ਜਿਹੜੇ ਮੇਰੇ ਆਪਣੇ ਮੇਰੇ ਆਪਦੇ ਵੇਲੇ ਹੁੰਦੇ ਨਾ, ਮੈਂ ਉਹ ਨਵੰਬਰ ਅਕਤੂਬਰ ਨਵੰਬਰ ਦਸੰਬਰ ਜਨਵਰੀ ਉਹਦੇ ਵਿੱਚ ਸਾਰੇ ਵੱਡੇ ਮੇਲੇ ਉਦੋਂ ਕਰਾ ਦਈਦੇ ਆ ਚਮਕੌਰ। ਕਾਰਨ ਕੀ ਹੈ, ਇੱਕ ਤਾਂ ਚਲੋ ਫੈਡਰੇਸ਼ਨ ਇਤਰਾਜ਼ ਵੀ ਕਰਨ ਲੱਗ ਜਾਂਦੀਆਂ ਮੇਰੇ ਤੇ ਵੀ ਇੱਦਾਂ ਕਰਕੇ ਵੀ ਟੀਮਾਂ ਜਿੱਦਾਂ ਵੀ ਆ ਸਿਸਟਮ ਹੈਗਾ ਹੈ ਨਾ, ਤੇ ਇੱਕ ਮੈਨੂੰ ਐਂ ਹੁੰਦਾ ਵੀ ਯਾਰ ਪਲੇਅਰ ਨੂੰ ਕੱਪ ਖੇਡਣੇ ਜ਼ਰੂਰੀ ਆ। ਮੈਂ ਦਰਸ਼ਕਾਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਇਹਨਾਂ ਦੀ ਲਾਈਵ ਆਉਣ ਵਾਲੇ ਫਿਊਚਰ ਲਈ ਜਿਹੜੇ ਤੁਹਾਡੇ ਮਨ ਪਸੰਦ ਆ ਨਾ, ਇਹਨਾਂ ਭਰਾਵਾਂ ਦਾ ਰੇਟ ਵੀ ਉਦੋਂ ਹੀ ਬਣਨਾ ਤੇ ਇਹਨਾਂ ਦਾ ਫਿਊਚਰ ਦੇ ਵਿੱਚ ਬਾਹਰਲੀਆਂ ਕੰਟਰੀਆਂ ਦੇ ਵਿੱਚ ਗੱਲ ਵੀ ਫੇਰ ਹਨਾ। ਬਸ ਇੱਕ ਗੱਲ ਮੈਂ ਹੋਰ ਕਹਿਣਾ ਹੁੰਦਾ ਵੀ ਯਾਰ ਬਜਨੀ ਕਬੱਡੀ ਜ਼ਰੂਰ ਕਰਾਇਆ ਕਰੋ, 1-2 ਦਿਨ ਪਹਿਲਾਂ ਛੋਟੇ ਬਜਨੀ ਕਬੱਡੀ ਕਰਾਵਾਂਗੇ, ਫਿਰ ਹੀ ਉਹ 70 ਕਿਲੋ ਖੇਡਣਗੇ, 75 ਫਿਰ ਓਪਨ ਦੇ ਵਿੱਚ, ਠੀਕ ਆ। ਗਲਤ ਚੀਜ਼ਾਂ ਗਲਤ ਨਸ਼ਿਆਂ ਨਾਲੋਂ ਬਚ ਜਾਓ, ਇਹਦੇ 'ਚ ਕੋਈ ਫਾਇਦਾ ਨਹੀਂ ਹੈਗਾ। ਹੁਣ ਤਾਂ ਡੋਪ ਦਾ ਵੀ ਸਿਸਟਮ ਚੱਲ ਪਿਆ ਤੇ ਚਲੋ ਇਹ ਚੀਜ਼ਾਂ ਦੇ ਵਿੱਚ ਵੀ ਬਹੁਤ ਚੀਜ਼ਾਂ ਆ ਜਾਂਦੀਆਂ ਡੋਪ ਦੇ ਵਿੱਚ ਵੀ ਹੈ ਨਾ, ਤੇ ਬਸ ਇਹ ਆ ਵੀ ਇੱਕ ਟਾਈਮ ਨਾਲ ਮੇਲਾ ਸ਼ੁਰੂ ਕਰਿਆ ਕਰੋ, ਉਹ ਡਿਪੈਂਡ ਆ ਪਲੇਅਰਾਂ ਦੇ ਉੱਤੇ। ਜੇ ਇੱਥੇ ਅੱਜ ਟਾਈਮ ਨਾਲ 20 ਟੀਮਾਂ ਖੜੀਆਂ ਹੋਣ ਕੱਪ ਦੇ ਉੱਤੇ, ਚਾਹੇ ਰਾਜਸਥਾਨ ਦੇ ਵਿੱਚ ਮੇਲਾ ਹੋਵੇ, ਕੱਪ ਦੇ ਉੱਤੇ 12 ਵਜੇ ਸਾਰੇ ਪਲੇਅਰ ਢੋਡਾ ਮਾਰਦੇ ਫਿਰ ਦਿੰਦੇ ਇੱਕ ਦੂਜੇ, ਪਿੰਡ ਵਾਰ ਨੂੰ ਕੀ ਹੋ ਜਾਂਦਾ ਵੀ, ਪਿੰਡ ਵਾਰ ਨੂੰ ਤੁਹਾਨੂੰ ਕੀ ਹੋ ਜਾਂਦਾ ਹਨਾ। ਕਲੱਬਾਂ ਦੇ ਮੈਚ ਹੁੰਦੇ ਆ, ਫੈਡਰੇਸ਼ਨ ਦੇ ਮੈਚ ਆ, ਤਾਂ 12 ਵਜੇ ਨੂੰ ਸਾਰੇ ਢੋਡਾ ਮਾਰਦੇ ਫਿਰਦੇ ਆ। ਜਦੋਂ ਪਿੰਡ ਵਾਰ ਦੇ ਮੈਚ ਆ ਫਿਰ ਫੋਨ ਕਰਕੇ ਕਹਿਣਗੇ ਅੰਮ੍ਰਿਤ ਸਾਡਾ ਮੈਚ ਤੀਜਾ ਕਰਦੇ, ਚੌਥਾ ਕਰਦੇ, ਲਾਸਟ ਕਰਦੇ, ਇੱਦਾਂ ਕਰਦੇ, ਉੱਦਾਂ ਕਰਦੇ। ਕਿਉਂ ਵੀ ਇਹ ਜੋ ਲੇਟ ਟਾਈਮ ਸ਼ੁਰੂ ਹੋਇਆ ਇਹ ਪਲੇਅਰਾਂ ਨੇ ਕੀਤਾ, ਪਲੇਅਰਾਂ ਤੇ ਡਿਪੈਂਡ ਆ। ਜੇ ਅੱਜ ਵਾਲਾ ਮੇਲਾ ਜੇ 12 ਵਜੇ ਨੂੰ 20 ਟੀਮਾਂ 10 ਟੀਮਾਂ ਵੀ ਹੁੰਦੀਆਂ ਯਾਰ, ਵੀ ਸਾਡੀਆਂ ਟਾਈਆਂ ਪਾਓ ਮੈਚ ਕਰਾਓ, ਕਿਵੇਂ ਨਾ ਸ਼ੁਰੂ ਹੋਣਾ, ਮੰਨਦਾ ਇਹ ਗੱਲ। ਪਰ ਉਹ ਚੀਜ਼ਾਂ ਹੁਣ ਕਮੇਟੀ ਆ, ਕਮੇਟੀ ਨੇ ਇੱਥੇ ਘਰੋ ਘਰੀ ਚਲੇ ਜਾਣਾ ਵਾ, ਤੂੰ ਆ ਤੇਰਾ ਪਿੰਡ ਕਿੱਥੇ ਆ, ਕਿੰਨੇ ਕਿਲੋਮੀਟਰ ਪੈ ਗਿਆ, 135-140 ਮੈਨੂੰ ਪੈ ਗਿਆ, ਠੀਕ ਆ। ਅਸੀਂ ਕਦੋਂ ਇੱਥੋਂ ਤੁਰਾਂਗੇ, ਕਦੋਂ ਆਪਦੇ ਪਿੰਡ ਪਹੁੰਚਾਂਗੇ, ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਬੈਠੇ ਆ, ਫੋਨ ਕੋਈ ਕਦੋਂ ਕਦੋਂ ਕਰਦਾ, ਕੋਈ ਕਦੋਂ ਕਰਦਾ, ਉਹਦਾ ਕੋਈ ਹੱਲ ਨਹੀਂ। ਹੁਣ ਪਲੇਅਰਾਂ ਦਾ ਵੀ ਹੋਈ, ਇੱਥੇ ਕਿਹਨੇ ਰਹਿ ਜਾਣਾ, ਦਰਸ਼ਕ ਆ ਵੱਧ ਤੋਂ ਵੱਧ 10 ਕਿਲੋਮੀਟਰ ਤੋਂ ਆਏ ਹੋਣਗੇ, 15 ਤੋਂ ਆਏ ਹੋਣੇ ਆ, ਪਿੱਛੇ ਕੌਣ ਰਹਿ ਜਾਂਦਾ, ਟੀਮਾਂ ਵਾਲੇ ਜਾਂ ਜਿਹੜੇ ਅਫੀਸ਼ੀਅਲ ਆ ਇੱਥੇ, ਰੈਫਰੀ ਆ, ਸਾਊਂਡ ਵਾਲੇ ਆ, ਲਾਈਵ ਵਾਲੇ ਆ, ਉਹਨਾਂ ਨੇ ਰਹਿ ਜਾਣਾ। ਗੱਲ ਤਾਂ ਇਹੀ ਆ ਨਾ ਵੀ ਯਾਰ ਭਰਾਵੋ ਟਾਈਮ ਨਾਲ ਆਇਆ ਕਰੋ, ਜੇ ਫੈਡਰੇਸ਼ਨਾਂ ਦੇ ਮੈਚਾਂ ਤੇ ਤੁਸੀਂ 12 ਵਜੇ ਪਹੁੰਚ ਸਕਦੇ ਹੋ, ਪਿੰਡ ਵਾਰ ਦੇ ਮੈਚਾਂ ਤੇ ਕਾਹਤੋਂ ਨਹੀਂ ਆ ਸਕਦੇ। ਵੀ ਰਾਤ ਬਾਈ ਬਰਨਾਲੇ ਏਰੀਏ ਚ ਹੋਇਆ ਟੂਰਨਾਮੈਂਟ ਬਾਈ, ਉਹਨਾਂ ਨੇ ਬਿਨਾਂ ਲਾਈਟਾਂ ਤੋਂ ਫਾਈਨਲ ਕਰਾਤਾ ਸੀ। ਮਹਿਲ ਖੁਰਦ ਹਾਂ, ਮਹਿਲ ਖੁਰਦ 5 ਮਿੰਟ ਲਈ ਲਾਈਟਾਂ ਜਗਾਈਆਂ ਉਹਨਾਂ ਨੇ, ਬਿਨਾਂ ਲਾਈਟਾਂ ਤੋਂ ਫਾਈਨਲ ਚੱਲ ਪਿਆ ਸੀਗਾ ਬਾਈ, ਦੇਖ ਲਾ ਲੈ ਪਹੁੰਚੋ, 10 ਟੀਮਾਂ ਪਹਿਲਾਂ ਖੜੀਆਂ ਹੁਣ 12 ਵਜੇ ਨੂੰ ਕਿਵੇਂ ਨਾ ਕਮੇਟੀ ਦੇਖ, ਰੈਫਰੀ ਰੈਡੀ, ਸਾਊਂਡ ਰੈਡੀ, ਗਰਾਊਂਡ ਰੈਡੀ, ਕਮੇਟੀ ਰੈਡੀ, ਸਾਰਾ ਕੁਛ ਤਾਂ ਰੈਡੀ ਆ, ਠੀਕ ਆ। ਤੁਸੀਂ ਆ ਕੇ 5 ਵਜੇ ਕਈ ਫੋਨ ਕਰਨਗੇ ਸਾਡਾ ਮੈਚ ਲਾਸਟ ਰੱਖ ਲਿਓ, ਕਿਉਂ ਵੀ ਕੀ ਚੱਕਰ, ਪਿੰਡ ਵਾਰ ਯਾਰ ਮੇਲੇ ਨੀ ਹੈਗੇ, ਲੋਕਾਂ ਤੋਂ ਗਾਲਾਂ ਹੀ ਖਾਣੀਆਂ ਹੁੰਦੀਆਂ, ਆਪਾਂ ਮੁੜ ਕੇ ਇਕੱਲਾ ਜਾਲ ਰਹਿ ਜਾਂਦਾ। ਇੱਥੇ ਲਾਈਵ ਦੇਖਣ ਵਾਲੇ ਵੀ ਹੱਸਦੇ ਹੁੰਦੇ ਆ, ਵੀ ਆਹ ਦੇਖ ਲਓ ਜਾਲ ਤੇ ਕੋਈ ਹੈ ਹੀ ਨੀ। ਇਹੀ ਆ ਨਾ, ਥੋੜਾ ਜਿਹਾ ਆਪਦਾ ਸਿਸਟਮ ਸਹੀ ਕਰ ਲਓ ਭਰਾਵੋ, ਫੈਡਰੇਸ਼ਨਾਂ ਦੇ ਖੇਡਦੇ ਹੋ, ਪਿੰਡ ਵਾਰ ਦਾ ਜੇ ਮੇਲਾ ਹੁੰਦਾ ਤਾਂ ਆਪਦਾ ਟਾਈਮ ਨਾਲ ਆ ਜਾ ਕਰੋ ਇੱਥੇ, ਤੇ ਬਾਕੀ ਫੈਡਰੇਸ਼ਨਾਂ ਦੇ ਵੀ ਮੇਲੇ ਖੇਡਣੇ ਜ਼ਰੂਰੀ ਆ, ਉਹ ਜ਼ਰੂਰੀ ਹੁੰਦੇ ਆ ਉਹ।
ਫੇਰ ਹੀ ਤੁਹਾਡਾ ਰੇਟ ਬਣਨਾ ਕਿ ਏਦਾਂ ਦੇ ਪਲੇਅਰ ਆ ਪਿੰਡ ਵਾਰੀ ਖੇਡੀ ਜਾਂਦੇ ਆ ਮੈਂ ਇਹਨਾਂ ਨੂੰ ਸਮਝਾਇਆ ਮੈਂ ਕਿਹਾ ਭਰਾਵੋ ਪਿੰਡ ਵਾਰ ਦੇ ਮੇਲੇ ਜਿਹੜੇ ਆਪਣੇ ਵੱਡੇ ਮੇਲੇ ਆ ਸਾਰੇ ਆਪਾਂ ਅੱਗੇ ਪਿੱਛੇ ਰੱਖ ਦਿੰਦੇ ਹਾਂ ਕੱਪਾਂ ਤੋਂ ਐਤਕੀ ਚਲੋ ਮਾਰਚ ਦੇ ਸਾਰਾ ਮਾਰਚ ਬੱਕਾ ਹੈ ਨਾ ਕੱਪਾਂ ਦਾ ਜਾਂ ਮੇਲੇ ਆਪਾਂ ਇਦੂ ਬਾਅਦ ਮੇ ਰੱਖ ਲਏ ਜਾਂ ਇਦੂ ਪਹਿਲਾਂ ਕਰਾ ਤੇ ਪਿੰਡ ਵਾਰ ਵੀ ਖੇਡੋ ਜੇ ਤੁਹਾਨੂੰ ਲੱਗਦਾ ਵੀ ਚਾਰ ਪੈਸੇ ਵਧੀਆ ਬਣਦੇ ਆ ਪਰ ਯਾਰ ਤੁਸੀਂ ਜਦੋਂ ਫੈਡਰੇਸ਼ਨਾਂ ਦੇ ਮੈਚ ਚੱਲ ਪੈਂਦੇ ਆ ਉਦੋਂ ਪਿੰਡ ਵਾਰ ਕੰਨੀ ਥੋੜ੍ਹਾ ਜਿਹਾ ਖੇਡੋ ਜਿੱਥੇ ਰਿਸ਼ਤੇ ਆ ਜਿੱਥੇ ਥੋੜ੍ਹਾ ਜ਼ਿਆਦਾ ਸਿਸਟਮ ਹੈਗਾ ਵਾ ਪਰ ਕੱਪ ਵੀ ਜ਼ਰੂਰੀ ਹੈ ਯਾਰ ਅਤੇ ਮੇਰੀ ਤਿੰਨ ਵਾਰ ਪਿੰਡ ਵਾਰ ਵਾਲੀ ਕਮੇਟੀਆਂ ਨੂੰ ਬੇਨਤੀ ਹੈ ਵੀ ਇਹ ਤੁਸੀਂ ਭਰਾਵੋ ਜਦੋਂ ਮੇਲੇ ਰੱਖਣੇ ਹੁੰਦੇ ਆ ਮਾਰਚ ਤੋਂ ਬਾਅਦ ਮੇ ਰੱਖ ਲਿਆ ਕਰੋ ਜੇ ਆਪਾਂ ਮੰਨ ਲੈਂਦੇ ਕਈਆਂ ਦੇ ਨਾ ਬਾਹਰਲੇ ਆਏ ਹੁੰਦੇ ਆ ਭਰਾ ਆਪਣੇ ਉਹਨਾਂ ਦੇ ਸਿਰ 'ਤੇ ਕਬੱਡੀ ਆਪਣੀ ਹੈ ਨਾ ਉਹਨਾਂ ਨੂੰ ਕਹੋ ਵੀ ਆਹ ਮਾਰਚ ਫਰਵਰੀ ਫੈਬ ਅਤੇ ਮਾਰਚ ਇਹ ਦੋ ਮਹੀਨਿਆਂ ਤੋਂ ਜ਼ਿਆਦਾ ਪਹਿਲਾਂ ਜਾਓ ਜਾਂ ਬਾਅਦ ਮੇ ਥੋੜ੍ਹਾ ਜਿਹਾ ਵੀ ਉਹ ਹਿਸਾਬ ਨਾਲ ਟਿਕਟਾਂ ਆਪਣੀਆਂ ਕਰਾ ਲਓ ਹੈ ਨਾ ਹਾਂ ਵੀ ਜਿਹੜੇ ਕਹਿ ਕੀ ਕਹਿ ਦਿੰਦੇ ਵੀ ਸਾਡੇ ਬਾਹਰਲਿਆਂ ਨੇ ਆਉਣਾ ਵਾ ਜਿਹਨਾਂ ਦੇ ਸਿਰ 'ਤੇ ਆਪਣੀ ਕਬੱਡੀ ਚੱਲਦੀ ਆ ਅਤੇ ਬਾਕੀ 90% ਬਾਹਰਲਿਆਂ ਦੇ ਸਿਰ 'ਤੇ 10% ਆਪਣੇ ਆ ਜਾਂਦੇ ਆ ਕਿਉਂਕਿ ਪੈਸੇ ਇਕੱਠੇ ਬਾਹਰਲਿਆਂ ਦੇ ਇੱਕ ਜ਼ੋਰ 'ਤੇ ਹੁੰਦਾ ਭਰਾ ਜਿਹਨਾਂ ਦਾ ਉਹਨਾਂ ਦਾ ਵੀ ਥੈਂਕ ਯੂ ਹੈ ਨਾ ਬਸ ਆਪਾਂ ਤਾਂ ਬਾਕੀ ਪਲੇਅਰਾਂ ਦਾ ਵੀ ਤੰਦਰੁਸਤੀ ਮੰਗਦੇ ਹੁੰਦੇ ਵੀ ਚਲੋ ਤੰਦਰੁਸਤੀ ਬਖਸ਼ੇ ਇਹਨਾਂ ਦੇ ਨਾਲ ਹੀ ਆਪਾਂ ਵਾ ਅਤੇ ਬਾਕੀ ਗੱਲਾਂ ਬਾਤਾਂ ਹੋਰ ਵੀ ਬਹੁਤ ਹੋਇਆ ਕਰਨਗੀਆਂ ਕਰਿਆ ਕਰਾਂਗੇ ਵਿਚਾਰ ਆ ਆਪਣੇ ਪੱਤਰਕਾਰ ਸਾਹਿਬ ਹੈਗੇ ਆ ਚਮਕੌਰ ਖੋਸਾ ਕੋਟਲਾ ਅਤੇ ਮੈਂ ਤੁਹਾਡਾ ਪੱਤਰਕਾਰ ਆਪਣੇ ਅਮਰ ਸੀਮਾ ਬੱਸੀਆਂ ਅਤੇ ਆ ਸਾਡੇ ਵਿਚਾਰ ਹੋਇਆ ਕਰਨਗੇ 5-10 ਮਿੰਟ ਲਾਇਆ ਕਰਾਂਗੇ ਅਤੇ ਬਾਕੀ ਚਮਕੌਰ ਸਾਹਿਬ ਤੁਸੀਂ ਵੀ ਆਪਣੇ ਬਿਆਨਬਾਜ਼ੀ ਕੋਈ ਹਾਂ ਬਿਆਨ ਜ਼ਰੂਰ ਦਿਆ ਕਰੋ ਹੈ ਨਾ ਤੁਹਾਡੇ ਦੇ ਨਾਲ ਵੀ ਬਹੁਤ ਕੁਛ ਆ ਐਡਾ ਕਬੱਡੀ ਦਾ ਉਹ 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 ਹੀਰਾ ਤੇਰੇ ਨਾਲ ਹੁੰਦਾ ਜਿਹਨੂੰ ਸਾਂਭਿਆ ਹੋਇਆ ਜਿਹਦੇ ਥਾਂ 'ਤੇ ਪਹੁੰਚਣਾ ਬਹੁਤ ਹੀ ਮੁਸ਼ਕਲ ਆ ਕੋਈ ਹੀ ਆ ਜਿਹੜੀ ਇਹਦੀ ਜਗ੍ਹਾ 'ਤੇ ਪਹੁੰਚੂ ਪਰ ਅਮਰੀਕ ਖੋਸਾ ਕੋਟਲਾ ਇੱਕੋ ਹੀ ਆ ਅਤੇ ਉਹਨੂੰ ਲਿਆਉਣ ਵਾਲਾ ਆ ਭਰਾ ਆਪਣਾ ਚਮਕੌਰ ਭਰਾਈ ਆ ਦੁੱਖ ਦੇ ਸੁੱਖ ਦੇ ਖੜਦੇ ਆਪਣੇ ਨਾਲ ਇਹ ਅਤੇ ਆਪਣਾ ਭਰਾ ਆ ਇਹ ਅਤੇ ਇਹਦਾ ਵੀ ਥੈਂਕ ਯੂ ਤੇਰਾ ਭਰਾ ਜਿਹੜਾ ਸਾਡੇ ਮਾਂ ਖੇਡ ਕਬੱਡੀ ਦੇ ਹੀਰੇ ਨੂੰ ਤੂੰ ਸਾਂਭੀ ਸਾਂਭਿਆ ਹੋਇਆ ਖਾਣਾ ਪੀਣਾ ਸੌਣ ਸਾਰਾ ਸਿਸਟਮ ਇਹਦੇ ਹੱਥ ਹੁੰਦਾ ਅਤੇ ਬਾਕੀ ਘਰ ਦੀ ਜ਼ਿੰਮੇਵਾਰੀ ਵੀ ਇਹਦੇ ਸਿਰ 'ਤੇ ਹੁੰਦੀ ਹੈ ਸਾਰੀ ਅਤੇ ਬਾਕੀ ਚਲੋ ਮਿਲਦੇ ਹਾਂ ਜੇ ਹੋਰ ਕੋਈ ਦਿਮਾਗ 'ਚ ਗੱਲਬਾਤ ਆਈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਅਤੇ ਬਾਕੀ ਹੁਣ ਹਨੇਰਾ ਬਹੁਤ ਹੋ ਗਿਆ ਹਲੇ ਦੂਜਾ ਰਾਊਂਡ ਦੂਜਾ ਕਿ ਤੀਜਾ ਚੱਲ ਪਿਆ ਅਤੇ 8 ਮੈਚ ਪਏ ਆ ਅਤੇ ਕੁਆਟਰ ਤੋਂ ਬਾਅਦ 'ਚ ਟਾਈਮ ਕੀ 9 ਵੱਜ ਗਿਆ ਦੱਸੋ ਗਿਆ 9 ਵੱਜ ਗਏ ਬਾਈ 12 ਇੱਕ ਤਾਂ ਲਾਜ਼ਮੀ ਇੱਕ ਤਾਂ ਪੱਕਾ ਬਾਈ ਕਮੇਟੀ ਦਾ ਵੀ ਕਈ ਥਾਵਾਂ 'ਤੇ ਆ ਕੇ ਹੱਥ ਖੜੇ ਹੋ ਜਾਂਦੇ ਫਿਰ ਜਦੋਂ ਕਈ ਮੇਰੀ ਟੀਮਾਂ ਹੀ ਐਂਟਰ ਹੋਣੋਂ ਨਹੀਂ ਅੜਦੀਆਂ ਕਿਉਂਕਿ ਆਇਆ ਹੁੰਦਾ ਯਾਰ ਦੂਰੋਂ ਆਈ ਆ ਚੱਲ ਕਰ ਲਾ ਯਾਰ 3 ਪਲੇਅਰ ਵੀ ਲੈ ਕੇ ਆਏ ਆ ਵਿਚਾਰੇ ਅਤੇ ਮੁੜ ਕੇ ਫਿਰ ਉਹੀ ਟਾਈਮ ਘੱਟ ਮਿਲਦਾ ਬਾਕੀ ਚਲੋ ਹੋਰ ਕੋਈ ਗੱਲਬਾਤ ਕਰੇ ਸੈੱਟ ਆ ਚੱਲ ਜੇ ਕੋਈ ਆਈ ਗੱਲਬਾਤ ਦਿਮਾਗ ਦੇ ਫਿਰ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਅਤੇ ਜਦ ਤਾਈਂ ਅਸੀਂ ਆਪਦੀਆਂ ਗੱਲਾਂ ਬਾਤਾਂ ਕਰ ਲਈਏ ਦੋ ਚਾਰ ਬਾਬਾ ਜੀਵਨ ਸਿੰਘ ਜੀ ਵੱਲੋਂ ਉਹਨਾਂ ਦੇ ਨਾਲ ਪੂਰੀ ਪੰਜਾਬ ਪੁਲਿਸ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਲਓ ਜਰਵੇ ਦੀ ਟੀਮ ਤੇ 7 ਹਰਿਆਣੇ ਦਾ ਮੈਚ ਬੇਨਤੀ ਆ ਮੈਚ ਸ਼ੁਰੂ ਕਰੀਏ ਲਓ ਜੀ ਹਲੇ ਸੈਮੀ ਹੋਣੇ ਸੀਗੇ ਜਦ ਤੀ ਮੈਨੂੰ ਇੱਦਾਂ ਸੀ ਮੈਂ ਦੂਰ ਬਹੁਤ ਜ਼ਿਆਦਾ ਸੀ ਆਪਣਾ ਤਾਂ ਕਰਕੇ ਮੈਨੂੰ ਉੱਥੋਂ ਪਹਿਲਾਂ ਭੱਜਣਾ ਪਿਆ ਹੈ ਨਾ ਭੱਜਣਾ ਕੀ ਚਲੋ ਕਰੇ ਵੀ ਮੇਰੀ ਵਾਈਫ ਥੋੜ੍ਹੀ ਜਿਹੀ ਬਿਮਾਰ ਆ ਤਾਂ ਜਾਣਾ ਪਿਆ ਕਮੇਟੀ ਤਾਂ ਕਹਿੰਦੀ ਸੀਗੀ ਵੀ ਚਲੋ ਰਹਿ ਪਓ ਹੈ ਨਾ ਚੱਲ ਵਧੀਆ ਬੰਦਿਆਂ ਨੇ ਮਾਣ ਸਤਿਕਾਰ ਆਦਰ ਅਤੇ ਖੁਸ਼ ਬਹੁਤ ਹੋਈ ਕਮੇਟੀ ਇੱਕ ਮੁੰਡਾ ਗੀਤਾ ਵਾ ਆਪਣਾ ਮਿੱਤਰ ਇੱਕ ਗਗਨ ਆ ਅਤੇ ਜਿਹੜੇ ਪ੍ਰਧਾਨ ਸੀਗੇ ਕਲੱਬ ਦੇ ਪਥਰਾਲੇ ਦੇ ਚਲੋ ਖੁਸ਼ ਬਹੁਤ ਹੋਏ ਹੈ ਨਾ ਚਲ ਅੱਜ ਆਪਣਾ ਮੇਲਾ ਰੂਮੀ ਸੀਗਾ ਅਤੇ ਲੁਧਿਆਣਾ 139 ਅਤੇ ਇੱਕ ਮਿੰਟ ਮੈਂ ਨਾ ਮਾਈਕ ਦੇਖਾਂ ਪਹਿਲਾਂ ਮਾਈਕ ਲਾਵਾਂ ਕਈ ਵਾਰੀ ਨਾ ਆਵਾਜ਼ ਸਹੀ ਨਹੀਂ ਆਉਂਦੀ ਹੁੰਦੀ ਵੀ ਕਿੱਥੇ ਰੱਖਿਆ ਚਲੋ ਤਾਂ ਲੱਭਣਾ ਪੈਣਾ ਹੁਣ ਲੱਭਣਾ ਤਾਂ ਨਹੀਂ ਮੇਰੇ ਹਿਸਾਬ ਨਾਲ ਪਤਾ ਵੀ ਹੈ ਕਿੱਥੇ ਅਤੇ ਕਮੇਟੀ ਖੁਸ਼ ਬਹੁਤ ਹੋਈ ਕਹਿੰਦੇ ਵੀ ਅੰਮ੍ਰਿਤ ਵੀ ਬਹੁਤ ਸੋਹਣਾ ਮੇਲਾ ਕਰਾਤਾ ਹੈ ਨਾ ਚਲੋ ਮੈਂ ਕਿਹੜਾ ਪੈਸੇ ਲਾਉਣੇ ਹੁੰਦੇ ਆ ਨਾ ਮੈਂ ਤਾਂ ਇੱਕ ਤਰੀਕਾ ਦੱਸਣਾ ਹੁੰਦਾ ਜਿੱਦਾਂ ਵੀ ਜਿਵੇਂ ਮੈਨੂੰ ਕਮੇਟੀ ਗਏ ਬਹੁਤ ਹੀ ਜ਼ਿਆਦਾ ਖੁਸ਼ ਹੋਏ ਅਤੇ ਬੰਦਿਆਂ ਨੇ ਮਾਣ ਸਤਿਕਾਰ ਪਿਆਰ ਵੀ ਬਹੁਤ ਦਿੱਤਾ ਨਾ
ਸਨਮਾਨ ਵੀ ਕੀਤਾ ਅਤੇ ਚਲੋ ਬਾਕੀ ਜਿਹੜਾ ਉਹਨਾਂ ਨੇ ਖਰਚਾ ਵਰਚਾ ਦੇਣਾ ਹੁੰਦਾ ਆਪਾਂ ਨੂੰ ਵਧੀਆ ਦਿੱਤਾ ਹੈ ਨਾ ਜਿਹਦੇ ਕਰਕੇ ਤੁਰੇ ਫਿਰਦੇ ਹੁਣ ਘਰ ਵੀ ਆਪਾਂ ਕਿਹੜਾ ਬਾਠਾਂ ਦੇ ਮੁੰਡੇ ਹਾਂ ਹੈ ਨਾ ਟਾਈਮ ਪਾਸ ਕਰਦੇ ਹਾਂ ਬਸ ਚਲੋ ਇੰਨਾ ਰੋਟੀ ਪਾਣੀ ਵਧੀਆ ਪਰ ਬਾਈ ਆਪਾਂ ਕਦੇ ਪਲੇਅਰਾਂ ਦੇ ਹੱਡਾਂ ਦੀ ਕਮਾਈ ਨਹੀਂ ਖਾਧੀ ਜਿਵੇਂ ਲੋਕ ਕਈ ਕਰਦੇ ਆ ਦਲਾਲ ਪੁਣਾ ਕਹਿ ਦਿੰਦਾ ਉਹਨੂੰ ਇੱਕ ਤਾਂ ਚਲੋ ਹੱਕ ਹੁੰਦਾ ਨਾ ਕੋਚ ਦਾ ਟੀਮ ਬਣਾਉਂਦਾ ਅਤੇ ਖਿਡਾਉਂਦਾ ਵਾ ਟੈਨਸ਼ਨ ਵੀ ਲੈਂਦਾ ਟੀਮ ਦੀ ਅਤੇ ਇੱਕ ਨੇ ਦਲਾਲ ਪੁਣਾ ਲੈਣਾ ਹੁੰਦਾ ਉਹਨੇ ਕਿੱਦਾਂ ਹੁਣ ਜਿਵੇਂ ਮੇਰੀ ਆਦਤ ਆ ਮੈਂ ਟੀਮ ਸਿੱਧੀ ਜਿਵੇਂ ਕਿਸੇ ਮੰਨ ਲਓ ਵੀ ਕਿਸੇ ਮੈਨੂੰ ਕਾਸੀਆਂ ਦੀ ਟੀਮ ਕਹਿਤੀ ਹੈ ਨਾ ਕਲੱਬ ਨੇ ਪਥਰਾਲੇ ਵਾਲੇ ਨਹੀਂ ਕਹਿਤੀ ਸਮਝ ਲਓ ਮੈਂ ਕਹਿੰਦਾ ਵੀ ਐਂ ਕਰਕੇ ਵੀ ਉਹਨਾਂ ਨੇ ਪੁੱਛਣਾ ਵੀ ਅੰਮ੍ਰਿਤ ਵੀ ਕਾਸੀਆਂ ਵਾਲੀ ਟੀਮ ਨੂੰ ਪੁੱਛਣਾ ਮੈਂ ਪੁੱਛਦਾ ਵੀ ਹਾਂ ਵੀ ਵਿਹਲਿਓਂ ਖੇਡਣਾ ਵਾ ਸਿੱਧੀ ਗੱਲ ਜੇ ਮੈਨੂੰ ਹਾਮੀ ਭਰਤੀ ਕਾਸੀਆਂ ਨੇ ਤਾਂ ਸਿੱਧੀ ਗੱਲ ਮੈਂ ਕਮੇਟੀ ਨਾਲ ਕਰਾ ਦੇਣੀ ਆ ਕਿਉਂ ਮੈਨੂੰ ਬਹੁਤ ਟੀਮਾਂ ਕਹਿ ਦਿੰਦੀਆਂ ਵੀ ਅੰਮ੍ਰਿਤ ਤੈਨੂੰ ਯਕੀਨ ਆ ਸਾਰੀਆਂ ਤਕਰੀਬਨ ਵੱਡੀਆਂ ਟੀਮਾਂ ਨਾ ਮੈਂ ਇੱਕ ਵਾਰੀ ਵੀ ਮੇਰੀ ਜ਼ਿੰਮੇਵਾਰੀ ਆ ਪਰ ਜਿਹੜੇ ਮੈਂ ਰੂਲ ਆ ਉਹ ਭੰਗ ਨਹੀਂ ਕੀਤੇ ਹੁਣ ਤੱਕ 5-6 ਰੂਲ ਆਪਣੇ ਦਾ ਨਾ ਕਬੱਡੀ ਦੇ ਵਿੱਚ ਅਤੇ ਜਿੱਦਣ ਵੀ ਉਹਨਾਂ 'ਚੋਂ ਇੱਕ ਵੀ ਭੰਗ ਕਰ ਗਿਆ ਮੈਂ ਸਮਝ ਲਓ ਵੀ ਉੱਦਣ ਹੀ ਬੱਸੀਆਂ ਵਾਲਾ ਦੇਖਣੋ ਹਟ ਜੂ ਗਰਾਊਂਡਾਂ ਦੇ ਵਿੱਚੋਂ ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਕਦੇ ਹੱਡਾਂ ਦੀ ਕਮਾਈ ਨਹੀਂ ਖਾਧੀ ਸਮਝ ਲਓ ਵੀ ਕਾਸੀਆਂ ਟੀਮ ਕਹਿਤੀ ਹੈ ਨਾ ਮੈਂ ਉਹਨਾਂ ਪੁੱਛਣਾ ਵੀ ਹਾਂ ਵੀ ਫ੍ਰੀ ਹੋ ਖੇਡੋਗੇ ਚਲੋ ਉਹ ਟੀਮ ਨੂੰ ਪੁੱਛ ਕੇ ਹਾਂ ਵੀ ਖੇਡਣਗੇ ਜੀ ਕੀ ਬਜਟ ਆ ਕਲੱਬ ਦਾ ਹੈ ਨਾ ਕਲੱਬ ਨੇ ਦੱਸ ਦੇਣਾ ਵੀ ਸਾਡਾ ਆਹ ਬਜਟ ਆ ਜੀ 20-25-30 ਜਿੰਨਾ ਵੀ ਆ ਹੈ ਨਾ ਅਤੇ ਚਲੋ ਸਿੱਧੀ ਗੱਲ ਮੈਂ ਕਮੇਟੀ ਦੇ ਪ੍ਰਧਾਨ ਜਾਂ ਜੋ ਵੀ ਭਰਾ ਮੈਨੂੰ ਫੋਨ ਕਰਦਾ ਹੁੰਦਾ ਹੈ ਨਾ ਅਤੇ ਉਹਦੇ ਨਾਲ ਗੱਲ ਕਰਾ ਦੇਣੀ ਆ ਕਿਉਂਕਿ ਕੱਲ੍ਹ ਨੂੰ ਕੋਈ ਆਏ ਨਾ ਕਹਿੰਦੇ ਵੀ ਬੱਸੀ ਵਾਲਾ ਪਲੇਅਰਾਂ ਦੇ ਹੱਡਾਂ ਦੀ ਕਮਾਈ ਖਾਧਾ ਪਰ ਬਾਈ ਕਈਆਂ ਨੂੰ ਹੁਣ ਵੀ ਇੱਦਾਂ ਲੱਗਦਾ ਹੁੰਦਾ ਵੀ ਪਤਾ ਨਹੀਂ ਮੈਂ ਖਾਂਦਾ ਹੋਊਗਾ ਬਾਈ ਮੈਂ ਕਹਿੰਦਾ ਵੀ ਪੰਜਾਬ ਦੇ ਵਿੱਚ ਜਿੰਨੀਆਂ ਟੀਮਾਂ ਜਿੰਨੇ ਪਲੇਅਰ ਆ ਉਹਨਾਂ ਉਹ ਟੀਮਾਂ ਦੇ ਵਿੱਚੋਂ ਇੱਕ ਬੰਦਾ ਵੀ ਉੱਠ ਕੇ ਕਹਿੰਦੇ ਵੀ ਅੰਮ੍ਰਿਤ ਸਾਹਿਬ ਤੋਂ ਪੈਸੇ ਲੈਂਦਾ ਵੀ ਜਾਂ ਸਾਡੇ ਵਿੱਚੋਂ ਪੈਸੇ ਖਾਧੇ ਆ ਅਤੇ ਤਾਂ ਮੈਂ ਮੁੜ ਕੇ ਕਦੇ ਕਿਸੇ ਗਰਾਊਂਡ 'ਚ ਨਾ ਦੇਖੂੰਗਾ ਤੁਹਾਨੂੰ ਅਤੇ ਬਾਕੀ ਕਈਆਂ ਨੂੰ ਤਾਂ ਹੁਣ ਵੀ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਪੈਸੇ ਬਣਾਉਂਦਾ ਹੋਊਗਾ ਕਿੱਦਾਂ ਵੀ ਆ ਪਰ ਬਾਈ ਫੈਮਿਲੀ ਆ ਪਰਿਵਾਰ ਆ ਹੈ ਨਾ ਜਿੰਨੀ ਕਮੇਟੀ ਦੇ ਅੰਦੇ ਆਪਾਂ ਹੱਸ ਕੇ ਫੜ ਕੇ ਤੁਰਿਆ ਹੋਈਦਾ ਕਦੇ ਕਿਸੇ ਨਾਲ ਜਿਦੇ ਨਹੀਂ ਲੜੇ ਨਹੀਂ ਭਿੜੇ ਨਹੀਂ ਹੁਣ ਕਈ ਥਾਵਾਂ ਤੋਂ ਖਾਲੀ ਵੀ ਮੁੜਿਆ ਹੀ ਦਾ ਸੀ ਪਰ ਬਾਈ ਹੁਣ ਔਖਾ ਲੱਗਦਾ ਕਿਉਂਕਿ ਪਰਿਵਾਰ ਆ ਪਿੱਛੇ ਹੈ ਨਾ ਅਤੇ ਘਰ ਵੀ ਚਲਾਉਣਾ ਸਾਰਾ ਦਿਨ ਆਪਾਂ ਦਿੰਦੇ ਵੀ ਆ ਟਾਈਮ ਵੀ ਖਰਾਬ ਆ ਡੇ ਬਾਏ ਡੇ ਆਪਾਂ ਟਾਈਮ ਦਿੰਦੇ ਹਾਂ ਹੈ ਨਾ ਕਲੱਬਾਂ ਨੂੰ ਅਤੇ ਕਲੱਬਾਂ ਵੀ ਆਪਣੇ 'ਤੇ ਵਿਸ਼ਵਾਸ ਕਰਦੀਆਂ ਜਿੰਨੀਆਂ ਵੀ ਕਲੱਬਾਂ ਪੰਜਾਬ ਦੀਆਂ ਵੱਡੀਆਂ ਟੀਮਾਂ ਜਿੱਥੇ ਬਣਾਉਂਦੇ ਆ ਵੱਡੇ ਬਾਇਟ ਦੀਆਂ ਕਲੱਬਾਂ ਜਿੱਥੇ 20-25 ਅਤੇ ਕਾਲੇ ਨੇ ਭਰਾ ਨੇ ਆਪਣੇ ਬਾਗੜੀ ਵਾਲੇ ਨੇ ਐਦ ਕੀਤਾ ਸਮਝ ਲਓ 40 ਲੱਖ ਦੇ ਨੇੜ ਤੇੜ ਲਾਤਾ ਅਤੇ ਬਾਕੀ ਹੋਰ ਵੀ ਆਪਣੇ ਭਰਾ ਹੈਗੇ ਆ ਨਾ ਕੱਪਾਂ 'ਤੇ ਲੱਗ ਜਾਂਦੇ ਆ ਜੰਡਿਆਲੇ ਮੰਝ ਕੀ ਹੋਇਆ ਕਿੰਨਾ ਜੂਟੀ ਦਾ ਮੇਲਾ ਹੋਇਆ ਹੈ ਨਾ ਪੈਸੇ ਵੀ ਬਹੁਤ ਲਾਏ ਕਿਉਂਕਿ ਭਰਾ ਦੇ ਨਾਲ ਵੱਡੇ ਪ੍ਰਮੋਟਰ ਵੱਡੇ ਸਪੋਂਸਰ ਸਾਰੇ ਸਪੋਟਰ ਬਹੁਤ ਵੱਡੇ ਆ ਉਹਨਾਂ ਦੇ ਨਾਲ ਅਤੇ ਬਹੁਤ ਚੀਜ਼ਾਂ ਇੱਦਾਂ ਦੀਆਂ ਵੀ ਜਿਹੜੇ ਲੋਕਾਂ ਨੂੰ ਹਲੇ ਵੀ ਇੱਦਾਂ ਲੱਗਦਾ ਵੀ ਅੰਮ੍ਰਿਤ ਪਤਾ ਨਹੀਂ ਕਿੱਦਾਂ ਇੱਦਾਂ ਹੈ ਨਾ ਵੀ ਪਤਾ ਨਹੀਂ ਪੈਸੇ ਵਿੱਚੋਂ ਕਮਾਉਂਦਾ ਹੋਊਗਾ ਪਲੇਅਰਾਂ ਦੇ ਉਹ ਪਰ ਬਾਈ ਅੱਜ ਤੱਕ ਕੋਈ ਪੰਜਾਬ ਦੇ ਵਿੱਚ 10 ਸਾਲ ਹੋ ਗਏ ਮੈਨੂੰ ਕਬੱਡੀ ਦੇ ਵਿੱਚ ਬੜੇ ਨੂੰ ਪੰਜਾਬ ਦੇ ਵਿੱਚੋਂ ਇੰਨੀਆਂ ਟੀਮਾਂ ਦੇ ਵਿੱਚੋਂ ਇੱਕ ਪਲੇਅਰ ਉੱਠ ਕੇ ਵੀ ਕਹਿ ਦੇਵੇ ਕਿ ਸਾਡੇ ਪੈਸੇ ਖਾ ਗਏ ਇਹ ਗਲਤੀ ਕਦੇ ਨਹੀਂ ਕੀਤੀ ਜੇ ਹੋਈ ਵੀ ਹੋਊ ਕਿਸੇ ਚੀਜ਼ ਦੀ ਗਲਤੀ ਉਹ ਭੁਲੇਖੇ ਨਾਲ ਅਣਜਾਣੇ ਦੇ ਵਿੱਚ ਹੋਈ ਹੋਊ ਪਰ ਮੈਂ ਪਲੇਅਰਾਂ ਦੇ ਹੱਡਾਂ ਦੀ ਕਮਾਈ ਨਹੀਂ ਕਰਦੀ ਹਰੇ ਆਪਾਂ ਤਾਂ ਇਹੀ ਕਹਿੰਦੇ ਹੁੰਦੇ ਹਾਂ ਵੀ ਪਲੇਅਰਾਂ ਦਾ ਨਾ ਖਾਓ ਯਾਰ ਨਾ ਮੈਂ ਖਾਵਾਂ ਨਾ ਮੈਂ ਖਾਣ ਦੇਵਾਂ ਹੈ ਨਾ ਔਖਾ ਸੌਖਾ ਟਾਈਮ ਹਰੇਕ ਬੰਦੇ 'ਤੇ ਹੁੰਦਾ ਪ੍ਰੋਬਲਮਾਂ ਵੀ ਆ ਜਾਂਦੀਆਂ ਬਹੁਤ ਕੁਛ ਆ ਜਾਂਦਾ ਪਰ ਆਪਾਂ ਕਦੇ ਇਹਨਾਂ ਦੀ ਕਮਾਈ ਨਹੀਂ ਖਾਧੀ ਅਤੇ ਅੱਜ ਬਹੁਤ ਸੋਹਣਾ ਮੇਲਾ ਹੋਇਆ ਕਮੇਟੀ ਵੀ ਬਹੁਤ ਖੁਸ਼ ਹੋਈ ਮੇਰਾ ਵੀ ਮਨ ਖੁਸ਼ ਹੋਇਆ ਵੀ ਹਾਂ ਯਾਰ ਜਿਵੇਂ ਅੱਜ ਗਿਆ ਸੀਗਾ ਹੈ ਨਾ 85 ਟੀਮਾਂ ਸੀਗੀਆਂ ਅਤੇ ਉਹ 85 ਟੀਮਾਂ ਨੂੰ ਆਹ ਟਾਈਮ ਤੱਕ ਵੀ ਭੁਗਤਾਉਣਾ 1-2 ਵਜੇ ਤੋਂ ਮੇਲਾ ਸ਼ੁਰੂ ਕਰਕੇ ਵੀ ਬਹੁਤ ਔਖਾ ਚੱਲ ਫਿਰ ਵੀ ਜਿੰਨੇ ਕੁ ਜੋਗੇ ਸੀਗੇ ਹੈ ਨਾ ਆਪਾਂ ਜ਼ੋਰ ਮਾਰਿਆ ਅਤੇ ਵਧੀਆ ਮੇਲਾ ਹੋਇਆ ਸੋਹਣਾ ਹੁਣ ਮੈਚ ਪੂਰੇ ਸੋਹਣੇ ਬਣੇ ਹੋਏ ਸੀਗੇ ਪੂਰੇ ਵਧੀਆ ਚੀਕ ਵੱਜਦੀ ਸੀ ਇਹ ਨਹੀਂ ਮੈਂ ਆਪ ਨਹੀਂ ਕਹਿੰਦਾ ਹੁੰਦਾ ਵੀ ਹਾਂ ਵੀ ਮੇਲਾ ਬਹੁਤ ਵਧੀਆ ਹੋਇਆ ਮੈਨੂੰ ਉਦੋਂ ਵਧੀਆ ਲੱਗਦਾ ਜਦੋਂ ਇੱਕ ਕਮੇਟੀ ਦਾ ਚਿਹਰਾ ਖੁਸ਼ ਹੋਵੇ ਜਿੰਨੇ ਪਲੇਅਰ ਆਉਣ ਆਏ ਹੋਣ ਸਾਰਿਆਂ ਨੂੰ ਆਪਦਾ ਖਰਚਾ ਵਰਚਾ ਲੈ ਕੇ ਘਰਾਂ ਨੂੰ ਗਏ ਹੋਣ ਹੈ ਨਾ ਅਤੇ ਪਹਿਲੇ ਨੰਬਰ 'ਤੇ ਇਹ ਗੱਲ ਆ ਵੀ ਪਲੇਅਰਾਂ ਨੂੰ ਮੈਂ ਜਿੱਥੇ ਮੈਂ ਹੁੰਦਾ ਹੈ ਨਾ ਕਦੇ ਆਪਾਂ ਉਹਨਾਂ ਦਾ ਹੱਕ ਨਹੀਂ ਮਾਰਨ ਦਿੱਤਾ ਨਾ ਹੀ ਆਪਾਂ ਕਮੇਟੀ ਦਾ ਕਦੇ ਗਲ ਘੁੱਟਿਆ ਹਾਂ ਜਿਹੜੀ ਕੋਈ ਨਵੀਂ ਟੀਮ ਵਧੀਆ ਪ੍ਰਦਰਸ਼ਨ ਕਰ ਜਾਂਦੀ ਆ ਅਤੇ ਉਹਨਾਂ ਨੂੰ ਉਹਨਾਂ ਦਾ ਹੱਕ ਵੀ ਦਵਾਈ ਦਾ
ਕਈ ਟੀਮਾਂ ਤਾਂ 5-6 ਸਾਲ ਪਹਿਲਾਂ ਨਵੀਆਂ ਹੁਣ ਅੱਜ ਦੇ ਟਾਈਮ 'ਚ ਚੋਟੀ ਦੀਆਂ ਟੀਮਾਂ ਬਣੀਆਂ ਹੋਈਆਂ ਅਤੇ ਜਦੋਂ ਵਧੀਆ ਖੇਡਦੇ ਸੀਗੇ ਸਾਰਿਆਂ ਨੂੰ ਕਹਿ ਕੇ ਵੀ ਆ ਜਾਓ ਯਾਰ ਤੁਹਾਨੂੰ ਗਵਾ ਦਿੰਦਾ ਉਹ ਮੈਨੂੰ ਹੁਣ ਯਾਦ ਕਰਾ ਦਿੰਦੇ ਆ ਬਹੁਤ ਟੀਮਾਂ ਨੇ ਯਾਦ ਕਰਾਇਆ ਅਤੇ ਉਵੇਂ ਯਾਦ ਦਾ ਆਪਣੀ ਨਵੇਂ ਪਲੇਅਰਾਂ ਨੂੰ ਸਪੋਰਟ ਕਰਨ ਦੀ ਹਾਂ ਜਿਹੜਾ ਪ੍ਰਦਰਸ਼ਨ ਵਧੀਆ ਕਰਦਾ ਹੋਵੇ ਇੱਕ ਉਹ ਵੀ ਪਲੇਅਰ ਹੁੰਦੇ ਆ ਜਿਨ੍ਹਾਂ ਨੇ ਟਾਈਮ ਪਾਸ ਹੀ ਕੀਤਾ ਆਹ 10 ਸਾਲ ਹੋ ਗਏ ਕਈ ਹੈਗੇ ਆ ਥੋੜ੍ਹੇ ਬਹੁਤੇ 5-7 ਹੋਣਗੇ ਚੱਲ ਜਿਨ੍ਹਾਂ ਨੇ ਵਿਚਾਰੇ ਜਿਹੜੇ ਹੁਣ ਤੋਂ 10 ਸਾਲ ਪਹਿਲਾਂ ਵੀ ਉੱਥੇ ਸੀ ਰੱਬ ਇਹਨੇ ਕੀ ਚੱਕਰ ਆ ਮੈਂ ਬਹੁਤ ਵਾਰੀ ਕਹਿ ਕੇ ਹਟਦਾ ਵੀ ਯਾਰ ਤੁਸੀਂ ਮਿਹਨਤ ਕਰ ਲਿਆ ਕਰੋ ਹੈ ਨਾ ਹੁਣ ਤੋਂ 8-9 ਸਾਲ ਪਹਿਲਾਂ ਵੀ ਤੁਸੀਂ ਉੱਥੇ ਉਹ ਜਗ੍ਹਾ 'ਤੇ ਸੀ ਅੱਜ ਵੀ ਉਹ ਜਗ੍ਹਾ 'ਤੇ ਅਤੇ ਚਲੋ ਪਰ ਕਈਆਂ ਦੇ ਹੁਣ ਰੱਬੇ ਨਾਲ ਇਹ ਕੁਦਰਤੀ ਹੁੰਦੀ ਆ ਬਖਸ਼ਿਸ਼ ਹੀ ਹੁੰਦੀ ਆ ਕਈ ਪਲੇਅਰਾਂ ਦਿਨਾਂ ਦੇ ਵਿੱਚ ਹੀ ਨਿਖਰ ਕੇ ਜਿਵੇਂ ਘਾਂਗੇ ਵਾਲਾ ਹੋਇਆ ਗਗਨ ਸੂਰੇ ਵਾਲਿਆ ਹੋਇਆ ਅਤਰਵੀਰ ਆਪਣਾ ਹੁਣ ਅਤੇ 2-3 ਪਲੇਅਰ ਹੋਰ ਆ ਉਹ ਹੁਣ ਦੁਬਾਰੇ ਥੋੜ੍ਹੇ ਦਿਨਾਂ ਤੱਕ ਤੁਹਾਡੇ ਸਾਹਮਣੇ ਲਿਆਵਾਂਗੇ ਚਲੋ ਅਤੇ ਜਿਨ੍ਹਾਂ ਨੇ ਆਪਦੀ ਗੇਮ ਨਿਖਾਰ ਕੇ ਜਾਣੀ ਕਿ ਦੁਨੀਆਂ 'ਚ ਨਾਮ ਬਣਾ ਲਿਆ ਹੌਸਲਾ ਹੁੰਦਾ ਮੈਨੂੰ ਵੀ ਜਦੋਂ ਐਪਰੀਸ਼ੀਏਟ ਕਰਦੇ ਆ ਜਾਂ ਪਲੇਅਰ ਵੀ ਜਾਂ ਉਹ ਜਿਨ੍ਹਾਂ ਨੂੰ ਲੈ ਕੇ ਆਏ ਆ ਨਾ ਵੀ ਹਾਂ ਵੀ ਯਾਰ ਸਾਨੂੰ ਅੰਮ੍ਰਿਤ ਲੈ ਕੇ ਆਏ ਆ ਮੈਨੂੰ ਬਥੇਰੇ ਕਹਿ ਦਿੰਦੇ ਵੀ ਯਾਰ ਤੂੰ ਕਿਹੜਾ ਖੁਰਾਕ ਖਵਾਈ ਆ ਬਾਈ ਉਦੋਂ ਪਹਿਲਾਂ ਵੀ ਉਹ ਖੇਡੀ ਜਾਂਦੇ ਸੀਗੇ 3-3, 4-4 ਸਾਲਾਂ ਦੇ ਉਦੋਂ ਨਹੀਂ ਦੇਖੇ ਕਿਸੇ ਨੇ ਪਰ ਬਾਬੇ ਦੀ ਕਿਰਪਾ ਤੁਸੀਂ ਪੇਜ ਕਬੱਡੀ ਵਾਈਫਾਈ ਨੂੰ ਇੰਨਾ ਕੁ ਪਿਆਰ ਦਿੱਤਾ ਅੰਮ੍ਰਿਤ ਬੱਸੀ ਵਾਲੇ ਨੂੰ ਇੰਨਾ ਕੁ ਪਿਆਰ ਦਿੱਤਾ ਵੀ ਜਦੋਂ ਕੋਈ ਵੀ ਕਿਸੇ ਪਲੇਅਰ ਦੀ ਉਹ ਪੋਸਟ ਪਾਉਂਦਾ ਤਾਂ ਵੱਡੀਆਂ ਵੱਡੀਆਂ ਕਲੱਬਾਂ ਉਹ ਪਲੇਅਰ ਦੀ ਪਲੇਅਰ ਦਾ ਪਤਾ ਪੁੱਛਣ ਲੱਗ ਜਾਂਦੀਆਂ ਕਿਉਂ ਕਿਉਂਕਿ ਬਾਈ ਮੈਂ 10 ਸਾਲ ਚਾਹੇ ਮੈਂ ਆਪ ਨਹੀਂ ਖੇਡੀ ਪਰ ਮੈਨੂੰ ਪਰਖ ਜ਼ਰੂਰ ਹੋ ਗਈ ਵੀ ਕਿਹੜਾ ਪਲੇਅਰ ਬਣਨ ਵਾਲਾ ਕਿਹੜਾ ਨਹੀਂ ਬਣਨ ਵਾਲਾ ਪਰ ਬਾਈ ਜਿਨ੍ਹਾਂ ਦੇ ਸਮਝ ਲਓ ਵੀ ਆਪਾਂ ਲੈ ਕੇ ਵੀ ਆਪਾਂ ਪੋਸਟਾਂ ਵੀ ਪਾਈਆਂ ਸ਼ੋ ਵੀ ਹੋਏ ਆ ਅਤੇ ਉਹ ਪਲੇਅਰਾਂ ਨੇ ਕੁਛ ਕਰਕੇ ਵੀ ਦਿਖਾਇਆ ਠੀਕ ਹੈ ਜੀ ਅਤੇ ਬਾਕੀ ਜਿਵੇਂ ਵੀ ਹੁਣ ਤੁਹਾਡੇ ਨਾਲ ਗੱਲਾਂ ਬਾਤਾਂ ਜ਼ਰੂਰ ਕਰਿਆ ਕਰਾਂਗੇ ਐਂ ਅਤੇ ਤੁਸੀਂ ਵੀ ਦੱਸਿਆ ਕਰੋ ਜੇ ਕੋਈ ਪੁੱਛਣਾ ਹੁੰਦਾ ਵੀ ਅੰਮ੍ਰਿਤ ਆਹ ਚੀਜ਼ 'ਤੇ ਆਹ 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 ਮੁੱਦੇ 'ਤੇ ਕੁਛ ਬੋਲ ਹੈ ਨਾ ਇੱਦਾਂ ਕਰ ਜਿਹੜੇ ਮੁੱਦੇ 'ਤੇ ਬੋਲਣ ਵਾਲਾ ਹੋਇਆ ਕਰੋ ਉਹਦੇ ਜ਼ਰੂਰ ਬੋਲਿਆ ਕਰੋ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਸ਼ੇਅਰ ਕਰਿਆ ਕਰਨੀਆਂ ਅਤੇ ਆਊਗਾ ਬਾਬਾ ਸੁੱਖ ਰੱਖੇ ਅਤੇ ਉਹ ਟਾਈਮ ਵੀ ਆਜੂ ਅਤੇ ਹੁਣ ਚੈਨਲ ਆਪਣਾ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਉਹ ਟਾਈਮ ਆਵੇ ਵੀ ਆਪਾਂ ਲਾਈਵ ਤੁਹਾਡੇ ਨਾਲ ਗੱਲਾਂ ਬਾਤਾਂ ਕਰਿਆ ਕਰੀਏ ਹੈ ਨਾ ਅਤੇ ਜੋ ਕੋਈ ਪੁੱਛਿਆ ਕਰਾਂਗੇ ਹਰ ਗੱਲ ਦਾ ਜਵਾਬ ਦਿਆ ਕਰੂੰ ਤੁਹਾਨੂੰ ਇੱਕ ਦਾਇਰੇ ਦੇ ਵਿੱਚ ਰਹਿ ਗਈ ਹੈ ਨਾ ਅਤੇ ਬਹੁਤ ਗੱਲਾਂ ਹੈਗੀਆਂ ਇਹੋ ਜਿਹੀਆਂ ਜਿਹੜੀਆਂ ਦੱਸਣ ਵਾਲੀਆਂ ਵੀ ਆ ਇੱਦਾਂ ਹੁਣ ਬਲੌਗ ਕਿਉਂਕਿ ਹਲੇ ਦੇਖੇ ਘੱਟ ਜਾਂਦੇ ਆ ਤਾਂ ਕਰਕੇ ਔਖਾ ਹੋ ਜਾਂਦਾ ਹੈ ਨਾ ਮੈਨੂੰ ਵੀ ਉਹ ਚੀਜ਼ ਹੁੰਦੇ ਸੀ ਇਹਦੇ ਬੋਲਣਾ ਹੁਣ ਕਈ ਵਿਸ਼ਿਆਂ 'ਤੇ ਬੋਲਿਆ ਕਰਾਂਗੇ ਕਬੱਡੀ ਦੇ ਬਾਰੇ ਅਤੇ ਤਜਰਬਾ ਵੀ ਬਹੁਤ ਹੋ ਗਿਆ 10 ਸਾਲ ਜਰਨੀ 10 ਸਾਲ ਦੀ ਜਰਨੀ ਆ ਕਬੱਡੀ ਲਾਈਫ ਦੀ ਕੋਈ ਨਹੀਂ ਮਾਹੌਲ ਦਾ ਹੈ ਨਾ ਬੜਾ ਸੋਹਣੇ ਲੱਗਦੇ ਆ ਰੋਡ ਦੇਖੋ ਉਹ ਲੱਗਦਾ ਨਾ ਬਣਾਇਆ ਪਿਆ ਕਨੇਡਾ ਕਨੇਡੇ ਆਹ ਆਊਟਲੈਟ ਆ ਲੈਫਟ ਸਾਈਡ ਆਪਣੇ ਬਠਿੰਡੇ ਜਦੋਂ ਨਿਕਲਦੇ ਹਾਂ ਅੱਜ ਹੈ ਇਕੱਲਾ ਸੀਗਾ ਕੋਈ ਯਾਰ ਬੇਲੀ ਅੱਜ ਮੈਂ ਨਾਲ ਲੈ ਕੇ ਨਹੀਂ ਆਉਂਦਾ ਬਾਕੀ ਚਲੋ ਪਰਮਾਤਮਾ ਇੱਦਾਂ ਹੀ ਪਿਆਰ ਬਣਾਈ ਰੱਖੇ ਸਾਰਿਆਂ ਦਾ ਹੈ ਨਾ ਬੱਸੀ ਵਾਲੇ ਨੂੰ ਇੱਦਾਂ ਹੀ ਚਾਹੁੰਦੇ ਰਹੋ ਪਿਆਰ ਕਰਦੇ ਰਹੋ ਅਤੇ ਇੱਦਾਂ ਹੀ ਤੁਹਾਨੂੰ ਬਹੁਤ ਕੁਛ ਹਾਲੇ ਦਿਖਾਵਾਂਗੇ ਹਾਲੇ ਥੋੜ੍ਹੀ ਪਲੇਅਰਾਂ ਦੀ ਵੀ ਜੱਕ ਘੱਟ ਆ ਅਤੇ ਮੇਰੀ ਵੀ ਘੱਟ ਜੱਕ ਹੁੰਦੀ ਹੋਈ ਆ ਪਲੇਅਰਾਂ ਦੀ ਉੱਦਾਂ ਤਾਂ ਉਹ ਪ੍ਰੇਮ ਸਾਰਿਆਂ ਨਾਲ ਸਾਰੇ ਪਿਆਰ ਕਰਦੇ ਆ ਪਰ ਇੱਕ ਜੱਗ ਖੋਲ੍ਹਣੀ ਹੁੰਦੀ ਆ ਆਉਣ ਵਾਲੇ ਟਾਈਮ ਦੇ ਵਿੱਚ ਉਹ ਜੱਗ ਵੀ ਖੋਲ੍ਹਾਂਗੇ ਬਸ ਸੁੱਖ ਰੱਖੇ ਬਸ ਚਲੋ ਠੀਕ ਆ ਜੇ ਕੋਈ ਆਈ ਦਿਮਾਗ 'ਚ ਗੱਲ ਮੈਂ ਤੁਹਾਡੇ ਨਾਲ ਕਰਦਾ ਸ਼ੇਅਰ ਫਿਰ ਹਾਂਜੀ ਅਤੇ ਹੁਣ ਪਹੁੰਚਿਆ ਪਿੰਡ ਟਾਈਮ ਕੀ ਹੋਇਆ ਤੁਹਾਨੂੰ ਦਿਖਾ ਦਿੰਦਾ ਇੱਕ ਮਿੰਟ ਪਹਿਲਾਂ ਇਹ ਦੱਸ ਦੇ ਵੀ ਅੱਜ ਟਰਨ ਰਾਈਟ ਔਨ ਟੂ ਬਾਸ਼ਿਨ ਸਿਲੋਨੀ ਰੋਡ ਹਾਂ ਠੀਕ ਆ ਠੀਕ ਆ ਬੋਲਦੀ ਦੀਦੀ ਉਹ ਅਤੇ ਹੁਣ ਪਹੁੰਚਿਆ ਪਿੰਡ ਟੀਮਾਂ ਜਿੱਤੀਆਂ ਵੈਨਾਂ ਜਿਹੜੀਆਂ ਰੂੜੇ ਕੇ ਅਤੇ ਇੱਕ ਆਪਣੀ ਭਗਤਾ ਭਾਈ ਇਹ ਦੋਨੇ ਟੀਮਾਂ ਜਿੱਤੀਆਂ ਵਾ ਉੱਥੇ ਅਤੇ ਫੋਨ 'ਤੇ ਗੱਲ ਕੀਤੀ ਕਮੇਟੀ ਵਾਲਿਆਂ ਨੇ ਪੂਰੇ ਖੁਸ਼ ਸੀਗੇ ਭਰਾ ਆਪਣੇ ਅਤੇ ਇੱਕ ਮਿੰਟ ਟਾਈਮ ਦਿਖਾਵਾਂ ਤੁਹਾਨੂੰ ਕੀ ਹੋਇਆ ਪਿੰਡ ਵਾਲਿਆਂ ਨੇ Take the second right onto Bashian Siloni Road. ਇੱਕ ਵੱਜ ਕੇ 27 ਮਿੰਟ ਹੋ ਗਏ। ਇੱਕ ਵੱਜ ਕੇ 27 ਮਿੰਟ ਤੇ ਹੁਣ ਘਰੇ ਵੜ ਲੱਗਿਆ। 2-4 ਮਿੰਟਾਂ ਦੇ ਵਿੱਚ ਵਿੱਚ। ਸੋਹਣਾ ਮੇਲਾ ਹੋ ਗਿਆ ਖੌਸੀ ਸਾਰੀ ਕਮੇਟੀ ਫੋਨ ਆਇਆ ਸੀ ਉਹਨਾਂ ਦੇ ਹੁਣ। ਤੇ ਬਾਕੀ ਚਲੋ ਕਰਦੇ ਆ ਗੱਲਾਂ ਬਾਤਾਂ ਨਾ। ਉਹ ਖੜੀ ਹੈ ਸਰਦਾਰ ਨਹੀਂ ਵਿਚਾਰੀ। ਜਿਹਨਾਂ ਦਾ ਮੈਂ ਨਹੀਂ ਉਹਨਾਂ ਅੰਦਰ। ਇਹ ਮੈਡਮ ਵੀ ਨਹੀਂ ਪੈਂਦੇ। ਮੰਮੀ ਅੰਦਰ ਪਏ ਆ ਅਤੇ ਚਲੋ ਜੀ ਹੁਣ ਇਹਨਾਂ ਦੀ ਜ਼ਿੰਮੇਵਾਰੀ ਆ ਅੱਗੇ ਮੰਮੀ ਦੀ ਸੀਗੀ ਹੁਣ ਇਹਨਾਂ ਦੀ ਥੈਂਕ ਯੂ ਕਰਦਾ ਵੀ ਇੰਨੀ ਮੈਨੂੰ ਅੱਛੀ ਪਿਆਰ ਕਰਨ ਵਾਲੀ ਮੇਰੀ ਵਾਈਫ ਮਿਲੇ ਆ ਚਲੋ ਠੀਕ ਆ ਕਰਦੇ ਹਾਂ ਫਿਰ ਗੱਲਾਂ ਬਾਤਾਂ